तो देख रहे हो जस टीवी, मैं के पी सिंह तुहाडा स्वागत करदा। टू द पॉइंट विच अज मुद्दा है कि फरीदकोट दे विच सियासत जिहड़ी सारी पहुंची हुई है, इस सारी सियासत ने पंजाब की सियासत तक नूं हिला के रख दिता है। बरगाड़ी कांड, बैबल कला गोली कांड, कोटपुरा गोली कांड, तो इस सब ते सियासत हो रही है। सारी सियासत के विचाले पंजाब सरकार के मंत्री उत्थे पहुँचते हैं, पंजाब कांग्रेस के प्रधान सुनील जाखड़ उत्थे पहुँचते हैं, पीड़ितों का हाल चाल जानते हैं। इस सब के विचाले फरीदकोट के श्रोमणी अकाली दल के प्रधान सुखबीर सिंह बादल पहुँचते हैं। उन्होंने पहुँचने तो पहला ही विरोध शुरू हो जाता, तलवारां लहराईयां जांदियां, तो असीं इक्को सवाल पुछांगे, बैबल च की लभदी है सियासत? बेअदबी ते विरोध है लगातार वाधा चल रहा, तो अच्छ बहस इसलिए करनी पै रही है, लगातार बहस होवेगी, करनी पवेगी। बेअदबी रिपोर्ट तो बाद कैप्टन की टीम बरगाड़ी बैबल कला पुजी, सूबा कांग्रेस प्रधान सुनील जाखड़ सने मंत्रियों ने जाना पीड़ितों का हाल। तृप्त रजिंदर बाजवा, नवजोत सिंह सिद्धू, साहू सिंह धर्मसोत, बलबीर सिद्धू भी नाल। फरीदकोट में श्रोमणी अकाली दल के प्रधान सुखबीर सिंह बादल का विरोध होया, सिख जथेबंदियों के कारकुनों ने तलवारा लहराइया, हालात होए तनावपूर्ण, टकसाली अकालिया के बयानों ने बधाई अकाली दल दशकों, इस सब के विचाले ये सियासत वधदी जा रही है। श्रोमणी अकाली दल दे प्रधान ने विरोध किया है कि जी जस्टिस रणजीत सिंह कमिश्न की रिपोर्ट आई है वह जानबुझ के यहोजी बनाई की है। श्रोमणी कमेटी के सबका प्रधान अवतार सिंह के खुलासे ने विरोध का पारा बढ़ा दिता। पंजाब कांग्रेस प्रधान सुनील जाखड़ ने सुखबीर बादल को दसिया सुखबीर सिंह इंसान, कैप्टन ने बयान जारी करके बादल खिलाफ़ सख्त कार्रवाई का किया दावा। तो तस्वीर तुम दिखाने, तस्वीर जड़िया फरीदकोट जिले तो आई हैं, इधर पीड़ितों का मुलाकात हो रही है, पीड़ितों का हाल जाना जा रहा है। तो इस सब के विचाले सुनील जाखड़, पंजाब कांग्रेस के प्रधान नवजोत सिंह सिद्धू, तो इस अलावा होर मंत्री भी, तो स्थानक लीडरशिप वह भी हाजिर है। ये तस्वीर इतों तक सुखावी लगती पी है। दूजी तस्वीर है फरीदकोट की, जिथे सिख जथेबंदियों ने विरोध किया सुखबीर सिंह बादल की फेरी का। सुखबीर सिंह बादल दे पहुँचों तो पहले ही विरोध शुरू हो गया, कृपाना निकलिया, हालात तनावपूर्ण हो गए, डंडे निकले, तो इस सब के विचाले पुलिस को खासी मुशक्कत करनी पई। ये तस्वीर अपने आप में बयान कर रही है कि बेअदबी ते केड़ी सियासत पंजाब के हित में है। इस करके ही सवाल पूछ रहे हैं, बेअदबी मुद्दे ते केड़ी सियासत पंजाब का माहौल खराब करना चाहती है? इस सवाल ते बहस करांगे, खास पैनल साडा मौजूद है, उन्होंने तारुफ करा रहे हैं हरदीप सिंह, ये आजाद तौर पर मैंबर ने श्रोमणी गुरुद्वारा प्रबंधक कमेटी के। हरदीप सिंह जी, तुहाडा बहुत स्वागत है। सुरजीत सिंह स्वैच कांग्रेस तो ने, सुरजीत सिंह स्वैच तुहाडा बहुत स्वागत है। अमरदीप सिंह तारनी श्रोमणी अकाली दल तो है, तारनी साहब तुहाडा बहुत स्वागत है। जसतेज सिंह आम आदमी पार्टी तो है, जसतेज सिंह तुहाडा बहुत स्वागत है। तिने पैनलिस्ट जिहड़े पोलीटिकल पार्टीज के नुमाइंदे है, तिने वकील भी है, तो आपकी पार्टी के वकील बन के भी इतने पहुंचे, इन्हें तो समझने की कोशिश करा सारा कुछ। सुरजीत सिंह स्वैच, ये तस्वीर देख रहे हो सामने, ਤੁਸੀਂ ਚਾਹੁੰਦੇ ਹੋ ਪੰਜਾਬ ਦਾ ਮਾਹੌਲ ਇਹੋ ਜਿਹਾ ਹੋਵੇ? ਨਹੀਂ, ਤੁਹਾਡੀ ਇਹ ਬਿਲਕੁਲ ਗਲਤ ਗੱਲ ਹੈ ਜੀ। ਕਾਂਗਰਸ ਬਿਲਕੁਲ ਨਹੀਂ ਚਾਹੁੰਦੀ, ਕਦੇ ਨਹੀਂ ਚਾਹੁੰਦੀ ਕਿ ਪੰਜਾਬ ਦਾ ਜਿਹੜਾ ਅਮਨ ਤੇ ਸ਼ਾਂਤੀ ਦਾ ਮਾਹੌਲ ਹੈ ਕਿਸੇ ਵੀ ਤਰ੍ਹਾਂ ਖਰਾਬ ਹੋ। ਮੇਰੀ ਗੱਲ ਗਲਤ ਹੋ ਸਕਦੀ ਹੈ, ਪਰ ਤਸਵੀਰਾਂ ਗਲਤ ਨਹੀਂ ਗਈਆਂ। ਸੁਰਜੀਤ ਸਿੰਘ ਸਵੈਚ ਦਿਖਾਓ, ਜਿੱਥੇ ਜਿਹੜੇ ਕਾਂਗਰਸ ਪਾਰਟੀ ਦੇ ਜਿਹੜੇ ਸਾਡੇ ਲੀਡਰ ਗਏ ਨੇ ਉੱਥੇ, ਉਹ ਤਾਂ ਬਿਲਕੁਲ ਸ਼ਾਂਤ ਪਈ ਹੈ। ਮੈਂ ਸ਼ਾਂਤ ਨਹੀਂ, ਮੈਂ ਪੰਜਾਬ ਦੀ ਗੱਲ ਕਰ ਰਿਹਾ, ਪੰਜਾਬ ਦੀ ਕਮਾਨ ਤੁਹਾਡੇ ਹੱਥ ਹੈ। ਸੁਰਜੀਤ ਸਿੰਘ ਸਵੈਚ, ਪੰਜਾਬ ਦੇ ਵਿੱਚ ਅਕਾਲੀ ਦਲ ਦੇ ਖਿਲਾਫ जो उन्होंने गुनाह किए ने बेअदबियों के मसले के जो रिपोर्टों के खिलाफ आईया ने, उस रिपोर्टों जेडे गुनाहगार जो साबित हुए हैं अकाली दल के लीडर, उस लोगों के मन के रोह है, ये रोह का प्रदर्शन है। लेकिन असी बेनती करते हैं, मैं साड़ी पार्टी के असी लोगों को बेनती करते हैं कि रोह अपना प्रगट जरूर करो, जोड़ा विरोध है जिताओ, लेकिन वह हिंसा नाल नहीं, हिंसा नाल नहीं, ना वायलेंस नाल नहीं, ਉਹ ਜਿਹੜਾ ਡੈਮੋਕ੍ਰੈਟਿਕ ਤਰੀਕੇ ਨਾਲ, ਲੋਕਤੰਤਰ ਤਰੀਕੇ ਨਾਲ ਉਹਨਾਂ ਦਾ ਰੋਹ ਜਿਹੜਾ ਬਣਦਾ ਹੈ ਉਹ ਦਿਖਾਉਣਾ। ਅਮਰਦੀਪ ਸਿੰਘ ਧਾਰਨੀ, ਤੁਹਾਡਾ ਵਿਰੋਧ ਹੋਵੇਗਾ ਜਿੱਥੇ ਵੀ ਜਾਓਗੇ, ਤਿਆਰ ਰਹੋ ਇਸ ਚੀਜ਼ ਲਈ। ਦੇਖੋ, ਮੇਰਾ ਖਿਆਲ ਹੈ ਵੀ ਜਿੱਥੋਂ ਤੱਕ ਪਬਲਿਕ ਦਾ ਸਵਾਲ ਹੈ, ਤੁਸੀਂ ਅੱਜ ਦਾ ਸੁਖਬੀਰ ਬਾਦਲ ਦਾ ਜੀ ਦਾ ਜਿਹੜਾ ਸਾਰੇ ਦਾ ਸਾਰਾ ਪ੍ਰੋਗਰਾਮ ਸੀ, ਉਹ ਸਟਾਰਟ ਹੋਇਆ ਸੀ ਆਪਣੇ ਕਾਂਗਰਸ ਦੇ ਪ੍ਰਧਾਨ ਸਾਹਿਬ ਦੇ ਪਿੰਡ ਤੋਂ ਸ਼ੁਰੂ। ਉੱਥੇ ਕੋਈ ਵਿਰੋਧ ਨਹੀਂ ਹੋਇਆ। ਜਦੋਂ ਫਰੀਦਕੋਟ ਦੇ ਵਿੱਚ ਆਏ ਤਾਂ ਫਰੀਦਕੋਟ ਦੇ ਵਿੱਚ ਚੰਦ ਬੰਦੇ, ਮੇਰਾ ਖਿਆਲ ਉਹ 25 ਸੀ ਉਹਨਾਂ ਦੀ ਗਿਣਤੀ, ਚੰਦ ਬੰਦੇ ਆ। ਮੈਂ ਹਾਂ, ਚੰਦ ਬੰਦੇ ਜੀ, ਉਹ ਸਾਡੇ ਵੀ ਹੈ ਨਾ ਇਹਦੇ ਵਿੱਚ, ਸਾਡੇ ਵੀ ਹੈ ਨਾ, ਤੇ 25-30 ਬੰਦੇ ਸੀ, ਔਰ ਨੰਗੀਆਂ ਕਿਰਪਾਨਾਂ ਲੈ ਕੇ
ਉਨੇ ਬੰਦੇ ਨਹੀਂ ਸੀ ਜਿੰਨੀ ਉੱਥੇ ਪੁਲਿਸ ਸੀ ਔਰ ਲਾ ਐਂਡ ਆਰਡਰ ਦੀ ਜਿਹੜੀ ਗੱਲ ਕਰਦੇ ਆ ਲਾ ਐਂਡ ਆਰਡਰ ਦੀ ਗੱਲ ਤਾਂ ਇਹ ਹੈਗੀ ਹੈ ਕਿ ਜਦੋਂ ਵੀ ਕੋਈ ਇਸ ਤਰ੍ਹਾਂ ਦਾ ਲੋਕ ਪ੍ਰਦਰਸ਼ਨ ਕਰਦੇ ਆ ਸ਼ਾਂਤਮਈ ਤਰੀਕੇ ਨਾਲ ਨਾਰੇ ਮਾਰਨ ਕੁਛ ਮਾਰਨ ਇਹਦੇ 'ਚ ਕੋਈ ਕਿਸੇ ਕਿਸਮ ਦੀ ਗਲਤ ਗੱਲ ਨਹੀਂ ਹੈਗੀ ਪਰ ਜਦੋਂ ਨੰਗੀਆਂ ਕਿਰਪਾਨਾਂ ਤੁਸੀਂ ਆਪਣੀ ਸਕਰੀਨ 'ਤੇ ਦੇਖ ਰਹੇ ਆ ਜਦੋਂ ਨੰਗੀਆਂ ਕਿਰਪਾਨਾਂ ਲਹਿਰਾਉਣੀਆਂ ਹਵਾ ਦੇ ਵਿੱਚ ਅਤੇ ਫਿਰ ਤੁਸੀਂ ਹੁਣ ਜਿਹੜੀ ਹੈਗੀ ਆ ਪੰਜਾਬ ਦੀ ਜਿਹੜੀ ਲਾ ਐਂਡ ਆਰਡਰ ਦੀ ਜਿਹੜੀ ਸਥਿਤੀ ਹੈਗੀ ਆ ਉਹਦੇ ਬਾਰੇ ਤੁਸੀਂ ਆਪ ਅੰਦਾਜ਼ਾ ਜ਼ਿਆਦਾ ਲਾ ਸਕਦੇ ਆ ਕਿਉਂਕਿ ਤਾਰਨੀ ਸਾਹਿਬ ਇਨਸਾਫ਼ ਦੇ ਦਿੰਦੇ ਨਾ ਫਿਰ ਨਾ ਅੱਜ ਇਹੋ ਜਿਹੇ ਹਾਲਾਤ ਹੁੰਦੇ ਇਨਸਾਫ਼ ਕਰਦੇ ਤੁਸੀਂ ਦੇਖੋ ਤੁਹਾਡੀ ਨਾਕਾਮੀ ਕਰਕੇ ਤਲਵਾਰਾਂ ਲਹਿਰਾ ਰਹੀਆਂ ਨਹੀਂ ਨਹੀਂ ਇਹ ਤੁਸੀਂ ਗਲਤ ਕਹਿ ਰਹੇ ਆ ਕਿ ਪੀਜੀ ਇਹ ਵੀ ਕਹਿ ਰਹੇ ਮੈਂ ਗਲਤ ਕਹਿ ਰਿਹਾ ਤੁਸੀਂ ਵੀ ਕਹਿ ਰਹੇ ਹੋ ਗਲਤ ਕਹਿ ਰਹੇ ਤੁਸੀਂ ਸਾਰੇ ਸਹੀ ਹੋ ਤੁਸੀਂ ਵੀ ਗਲਤ ਕਹਿ ਰਹੇ ਇਹ ਵੀ ਗਲਤ ਕਹਿ ਰਹੇ ਆ ਦੇਖੋ ਇਹ ਇੱਕ ਸਾਰੇ ਮਾਮਲੇ ਨੂੰ ਪੋਲਿਟਿਸਾਈਜ਼ ਕਰਨ ਦੀ ਇਹਨਾਂ ਦੀ ਕੋਸ਼ਿਸ਼ ਹੈਗੀ ਆ ਜਿਸ ਗੱਲ ਕਰਕੇ ਇਹ ਸਾਰਾ ਕੁਝ ਤਾਰਨੀ ਸਾਹਿਬ ਬਾਦਲ ਦਲ ਦਾ ਫਰੀਦਕੋਟ ਦੂਜਾ ਘਰ ਸੀਗਾ ਜਿੱਥੇ ਵਿਰੋਧ ਹੋ ਰਿਹਾ ਅੱਜ ਵੀ ਹੈ ਜੀ ਅੱਜ ਵੀ ਹੈ ਤੁਸੀਂ 20-25 ਬੰਦਿਆਂ ਨਾਲ ਨਾ ਉਹ ਕਰੋ ਉਹ ਪਤਾ ਨਹੀਂ ਕਿੱਥੇ ਤੋਂ ਗਏ ਵੇ ਹੈਗੇ ਆ ਕੌਣ ਹੈਗੇ ਆ ਇਹ ਤਾਂ ਜਦੋਂ ਇਸ ਤਰ੍ਹਾਂ ਦੇ ਵੱਡੇ ਲੀਡਰ ਜਾਂਦੇ ਆ ਚਾਰ ਬੰਦਿਆਂ ਤੇ ਤੁਸੀਂ ਉੱਥੇ ਨਾਰੇ ਮਰਵਾ ਦਿਓ ਉਹ ਤੋਂ ਬਾਅਦ ਮੀਡੀਆ ਤੇ ਅੱਜ ਕੱਲ੍ਹ ਇੰਨੀ ਜਲਦੀ ਆ ਜਾਂਦਾ ਮੀਡੀਆ ਜਿਹੜਾ ਉਸ ਨੂੰ ਕਵਰੇਜ ਇੰਨੀ ਦੇ ਦਿੰਦਾ ਕਿ ਬਿਲਕੁਲ ਦਿਖਾਓ ਤੁਹਾਨੂੰ ਇਹ ਨਹੀਂ ਪਤਾ ਵਿਰੋਧ ਕੌਣ ਕਰ ਰਿਹਾ ਬਿਲਕੁਲ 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 ਜੋ ਤੁਸੀਂ ਦਿਖਾ ਰਹੇ ਆ ਬਿਲਕੁਲ ਸੱਚ ਦਿਖਾ ਰਹੇ ਆ ਪਰ ਨਾਲ ਦੀ ਨਾਲ ਇਹ ਕਾਂਗਰਸ ਦੀ ਵੀ ਪੋਲ ਖੁੱਲ ਰਹੀ ਹੈ ਕਿ ਪੰਜਾਬ ਦੀ ਹਾਲਤ ਕੀ ਹੋ ਰਹੀ ਹੈ ਪੰਜਾਬ ਦੇ ਵਿੱਚ ਹਾਲਤ ਕੀ ਬਣਾਏ ਜਾ ਰਹੇ ਜਸਦੇਵ ਸਿੰਘ ਤੁਹਾਡੀ ਪਾਰਟੀ ਹਮੇਸ਼ਾ ਇਲਜ਼ਾਮ ਲਗਾਉਂਦੀ ਰਹੀ ਹੈ ਕਿ ਫਰੈਂਡਸ਼ਿਪ ਮੈਚ ਖੇਡਦੇ ਆ ਇਹ ਵੀ ਫਰੈਂਡਸ਼ਿਪ ਮੈਚ ਦਾ ਹਿੱਸਾ ਉਹ ਤਾਂ ਚਲੋ ਮੈਂ ਉਸ 'ਤੇ ਆ ਜਾਊਂਗਾ ਬਟ ਜਿਹੜਾ ਇੱਥੇ ਗੱਲ ਹੋ ਰਹੀ ਹੈ ਕਿ ਬਈ ਭੜਕਾਉਣ ਦੀ ਰਾਜਨੀਤੀ ਕੱਲ੍ਹ ਮੇਰੇ ਖਿਆਲ ਤੋਂ ਸੁਨੀਲ ਜਾਖੜ ਸਾਹਿਬ ਦੇ ਪਿੰਡ ਗਏ ਸੀਗੇ ਸੁਖਬੀਰ ਬਾਦਲ ਸਾਬਕਾ ਡਿਪਟੀ ਸੀ ਐੱਮ ਉੱਥੇ 150 ਬੰਦਾ ਇਕੱਠਾ ਇਹਨਾਂ ਨੇ ਮੈਨੇਜ ਕਰ ਲਿਆ ਇਕੱਠਾ ਕਰ ਲਿਆ ਹੋਣਾ ਅਤੇ ਹਰ ਥਾਂ 'ਤੇ ਮਤਲਬ ਉਹਦੀ ਫੋਟੋਆਂ ਫੈਲਾਤੀਆਂ ਨੇ ਜੀ ਸੋਸ਼ਲ ਮੀਡੀਆ ਟੀਮ ਨੇ ਉਹਨਾਂ ਦਾ ਆਪਣਾ ਓਫੀਸ਼ੀਅਲ ਫੇਸਬੁੱਕ ਪੇਜ ਨੇ ਵੀ ਸਾਬਕਾ ਡਿਪਟੀ ਸੀ ਐੱਮ ਦੇ ਕਿ ਦੇਖੋ ਮੇਰੇ ਨਾਲ ਤਾਂ ਇੰਨੀ ਜਨਤਾ ਹੈ ਕੀ ਲੋੜ ਹੈ ਮਤਲਬ ਇਹ ਭੜਕਾਉਣ ਦੀ ਰਾਜਨੀਤੀ ਕੌਣ ਕਰ ਰਿਹਾ ਮਤਲਬ ਕੀ ਜਿਤਾਉਣਾ ਚਾਹੁੰਦੇ ਹੋ ਤੁਸੀਂ ਕਿ ਬਈ ਉਹ ਰਿਪੋਰਟ ਝੂਠੀ ਹੈ ਪਹਿਲੀ ਗੱਲ ਤਾਂ ਇਹਨਾਂ ਦਾ ਸਟੈਂਡ ਹੀ ਲੋਕਾਂ ਦੇ ਸਾਹਮਣੇ ਕਿ ਦੋਨੋਂ ਪਾਰਟੀਆਂ ਭੜਕਾਉਣ ਦੀ ਰਾਜਨੀਤੀ ਕਰ ਰਹੀਆਂ ਬਿਲਕੁਲ ਇਹਦੇ 'ਚ ਭੜਕਾਉਣ ਦਾ ਦੇਖੋ ਭੜਕਾਉਣ ਦੀ ਰਾਜਨੀਤੀ ਜਿੱਥੇ ਤੱਕ ਸਵਾਲ ਹੈ ਹਾਂ ਇਸ ਵੇਲੇ ਰੋਸ ਹੈ ਠੀਕ ਹੈ ਬਹੁਤ ਜ਼ਿਆਦਾ ਹੈ ਕਿਉਂਕਿ ਬੇਅਦਬੀ ਤਾਂ ਹੋਈ ਹੈ ਐਂਡ ਮਲਜ਼ੂਮ ਜਿਹੜੇ ਮਜ਼ਲੂਮ ਨੇ ਉਹਨਾਂ ਦਾ ਕਤਲ ਵੀ ਹੋਇਆ ਉਹ ਸ਼ਹਾਦਤ ਵੀ ਹੋਈ ਹੈ ਉਹਨਾਂ ਦੀ ਠੀਕ ਹੈ ਐਂਡ ਉਹਦੇ 'ਚ ਸਾਬਕਾ ਸਰਕਾਰ ਦਾ ਪੂਰਾ ਹੱਥ ਸਾਹਮਣੇ ਆ ਗਿਆ ਇਸ ਰਿਪੋਰਟ ਰਾਹੀਂ ਠੀਕ ਹੈ ਮੈਂ ਕਈ ਵਾਰੀ ਤੁਹਾਡੇ ਚੈਨਲ 'ਤੇ ਕਿਹਾ ਵੀ ਹੈ ਜਿਹਦਾ ਇੱਕ ਛੋਟਾ ਜਿਹਾ ਐਗਜ਼ਾਮਪਲ ਹੈ ਕਿ CCTV ਫੁਟੇਜ ਕੈਮਰਾ ਜਿਹੜੀ ਫੁਟੇਜ ਹੈ ਉਹ ਜ਼ੋਰਾ ਸਿੰਘ ਕਮਿਸ਼ਨ ਨੂੰ ਨਹੀਂ ਮਿਲੀ ਵੱਡੇ ਵੱਡੇ ਅਫਸਰਾਂ ਆ ਕੇ ਉੱਥੇ ਮੁਕਰ ਗਏ ਕਿ ਟਰੱਕ ਵੱਜ ਗਿਆ ਪੁਲਿਸ ਥਾਣੇ 'ਚ ਅਤੇ CCTV ਫੁਟੇਜ ਖਰਾਬ ਹੋ ਗਈ ਪਰ ਇਸ ਕਮਿਸ਼ਨ ਨੂੰ CCTV ਫੁਟੇਜ ਮਿਲ ਗਈ ਜਿੱਥੋਂ ਸਾਰੀ ਗੱਲਾਂ ਕਲੀਅਰ ਹੋਈਆਂ ਠੀਕ ਹੈ ਬਟ ਇਸ ਵੇਲੇ ਜੋ ਮਾਹੌਲ ਹੈ ਪੰਜਾਬ 'ਚ ਉਹਨੂੰ ਮੇਰੇ ਖਿਆਲ ਤੋਂ ਜਿਵੇਂ ਅਕਾਲੀ ਦਲ ਇਹ ਬੂਸਟ ਕਰਨ ਦੀ ਕੋਸ਼ਿਸ਼ ਕਰ ਰਿਹਾ ਨਾ ਕਿ ਵੀ ਹਾਂ ਨਹੀਂ ਸਾਡੇ ਨਾਲ ਤਾਂ ਬਹੁਤ ਜਨਤਾ ਖੜੀ ਹੈ ਉਹ ਗਲਤ ਹੈ ਠੀਕ ਹੈ ਹਰਦੀਪ ਸਿੰਘ ਜੀ ਤੁਹਾਡਾ ਟੇਕ ਮੈਨੂੰ ਚਾਹੀਦਾ ਤੁਸੀਂ ਪੰਥਕ ਜਥੇਬੰਦੀਆਂ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਸਮਝਦੇ ਹੋ ਹਰਦੀਪ ਸਿੰਘ ਜੀ ਇਹ ਪੰਜਾਬ ਦੀ ਸਿਆਸਤ ਦੇ ਲਈ ਪੰਜਾਬ ਦੀ ਸ਼ਾਂਤੀ ਵਾਲੀ ਆਬੋ ਹਵਾ ਲਈ ਇਹ ਮਾਹੌਲ ਠੀਕ ਹੈ ਮਾਹੌਲ ਕਤਈ ਠੀਕ ਨਹੀਂ ਹੈ ਲੇਕਿਨ ਇਹਦੇ ਕਾਰਨ ਜਿਹੜੇ ਨੇ ਉਹ ਰਾਜਸੀ ਬਣ ਜਾਂਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੈ ਜਿਹੜੀ ਉਹ ਬਹੁਤ ਹੀ ਦੁਖਦਾਈ ਹੈ ਇਸ ਦੇ ਨਾਲ ਸਿੱਖ ਹਿਰਦੇ ਵਲੂੰਦਰੇ ਜਾਣੇ ਅਤੇ ਮੈਂ ਤਾਂ ਕਹਾਂ ਕਿ ਮਨੁੱਖੀ ਸੋਚ ਰੱਖਣ ਵਾਲਾ ਕੋਈ ਵੀ ਇਨਸਾਨ ਹੈ ਜੋ ਉਹ ਇਸ ਨੂੰ ਕੰਡੈਮ ਕਰੇਗਾ ਲੇਕਿਨ ਇਸ ਦੇ ਨਾਲ ਨਾਲ ਜਿੱਥੇ ਕਿ ਮੰਗ ਹੈਗੀ ਹੈ ਕਿ ਦੋਸ਼ੀ ਨੇ ਜਿਹੜੇ ਉਹ ਸਾਹਮਣੇ ਆਉਣ ਜਿਹੜੇ ਇਹਦੇ ਪਿਛਲੇ ਕਾਰਨ ਨੇ ਉਹ ਸਾਹਮਣੇ ਆਉਣ ਜਿਹੜੇ ਸਾਹਮਣੇ ਆ ਗਏ ਨੇ ਅਤੇ ਉਹਨਾਂ ਦੀਆਂ ਉਹਨਾਂ ਨੂੰ ਜੋ ਹੈ ਬਣਦੀਆਂ ਸਜ਼ਾਵਾਂ ਮਿਲ ਸਕਣ ਉਹਨਾਂ ਲੋਕਾਂ 'ਤੇ ਐਕਸ਼ਨ ਹੋ ਸਕੇ ਲੇਕਿਨ ਸਮੇਂ 'ਤੇ ਰਾਜਨੀਤੀ ਕੇਵਲ ਹੁੰਦੀ ਰਹੀ ਹੈ ਉਹ ਹੁਣ ਜੇ ਅੱਜ ਦੇਖੀਏ ਇਸ ਇਸ਼ੂ ਨੂੰ ਡਿਸਕਸ ਕਰਨ ਲਈ ਵੀ ਕੇਵਲ ਅਤੇ ਕੇਵਲ ਰਾਜਸੀ ਧਿਰਾਂ ਬੈਠੀਆਂ ਨੇ ਜੇ ਫੀਲਡ 'ਚ ਵੀ ਲੈ ਲਈਏ ਤਾਂ ਬਹੁਤੀਆਂ ਰਾਜਸੀ ਧਿਰਾਂ ਬੈਠੀਆਂ ਨੇ ਲੇਕਿਨ ਜਿਹੜੇ ਗੁਰਸਿੱਖ ਨੇ ਜਿਹੜੇ ਭਾਵਨਾ ਦੀ ਗੱਲ ਜਿੱਥੇ ਹੋ ਰਹੀ ਹੈ ਜਿਹੜੇ ਆਮ ਲੋਕਾਂ ਤੀਕਰ ਗੱਲ ਹੈ ਜਿਹੜੇ ਘਰਾਂ ਵਿੱਚ ਵੀ ਬੈਠੇ ਨੇ ਜਿਹੜੇ ਉੱਥੇ ਫੀਲਡ ਦੇ ਵਿੱਚ ਵੀ ਸਪੋਜ਼ ਨਹੀਂ ਹੈਗੇ ਉਹਨਾਂ ਦੀ ਮਾਨਸਿਕਤਾ ਦਾ ਤਾਂ ਧਿਆਨ ਰੱਖਿਆ ਜਾਵੇ ਮੈਂ ਤਾਂ ਕਹਾਂਗਾ ਕਿ ਇਹ ਫਿਰ ਇੱਕ ਵਾਰ ਇੱਕ ਕ੍ਰਾਈਮ ਹੈ ਕਿ ਇੱਕ ਗਲਤੀ ਨੂੰ ਇੱਕ ਐਡੀ ਵੱਡੀ ਬੇਅਦਬੀ ਦੀ ਘਟਨਾ ਨੂੰ ਉਸਨੂੰ ਫਿਰ ਰਾਜਨੀਤੀ ਦੇ ਤਹਿਤ ਜਿਹੜਾ ਹੈਗਾ
ਖਤਮ ਕਰਕੇ ਰੱਖ ਦਿੱਤਾ ਜਾਣਾ ਲੱਗਦਾ ਪਿਆ ਵੀ ਆਮ ਲੋਕ ਹੈ ਇਸ ਪਿਕਚਰ ਵਿੱਚ ਨਹੀਂ ਹੈਗੇ ਮੈਂ ਦੇਖੋ ਕੀ ਹੈ ਉਹ ਜਿਹੜੇ ਹੈਗੇ ਨੇ ਆਮ ਦਾ ਭਾਵ ਇਹ ਹੈ ਕਿ ਉਹ ਰਿਪ੍ਰੈਜ਼ੈਂਟ ਕਹਿੰਦੇ ਹੋ ਸਕਦੇ ਨੇ ਰਿਪ੍ਰੈਜ਼ੈਂਟੇਟਿਵਸ ਹੋ ਸਕਦੇ ਨੇ ਉਹ ਭਾਵੇਂ ਕਿਸੇ ਇੱਕ ਪੰਥਕ ਪੋਲੀਟੀਕਲ ਪਾਰਟੀ ਰਾਹੀਂ ਹੋ ਸਕਦੇ ਨੇ ਉਹ ਪੰਥਕ ਗਰੁੱਪ ਰਾਹੀਂ ਹੋ ਸਕਦੇ ਨੇ ਉਹ ਰਿਪ੍ਰੈਜ਼ੈਂਟੇਟਿਵ ਨੇ ਮੈਂ ਕਹਿ ਰਿਹਾ ਇਸ ਤੋਂ ਵੀ ਵੱਡਾ ਜਿਹੜਾ ਵੱਡੀ ਸਿੱਖ ਗਿਣਤੀ ਬੈਠੀ ਹੈ ਉਹਨਾਂ ਦੀ ਮਾਨਸਿਕਤਾ ਤਾਂ ਹਰ ਵਕਤ ਜਿਹੜੀ ਹੈ ਵਲੁੰਦਰੀ ਜਾ ਰਹੀ ਹੈ ਮੈਂ ਇੱਕ ਘਟਨਾ ਤੁਹਾਡੇ ਨਾਲ ਸ਼ੇਅਰ ਕਰਨੀ ਚਾਹਾਂਗਾ ਉਹ ਇਹ ਹੈ ਕਿ ਦੋ ਤਿੰਨ ਸਰਕਾਰਾਂ ਨਿਕਲ ਗਈਆਂ ਇਸ ਤੋਂ ਪਹਿਲਾਂ ਇੱਕ ਵਾਰ ਭਨਿਆਰੇ ਦਾ ਕੇਸ ਵੀ ਹੋਇਆ ਬਿਲਕੁਲ ਹੋਇਆ ਉਸ ਵਕਤ ਇਸ ਤੋਂ ਵੀ ਜਿਹੜਾ ਹੈਗਾ ਮੈਂ ਕਹਾਂ ਕਿ ਚਾਰ ਚਾਰ ਛੇ ਛੇ ਗੁਣਾ ਦੀ ਤਾਦਾਦ ਦੇ ਵਿੱਚ ਵੱਡੇ ਪ੍ਰੋਟੈਸਟ ਹੋਏ ਮੈਨੂੰ ਪਤਾ ਹੈ ਕਿ ਮਾਲਵੇ ਤੋਂ ਇੱਥੇ ਚੰਡੀਗੜ੍ਹ ਤੀਕ ਜਿਹੜਾ ਉਸ ਵੇਲੇ ਮਾਰਚ ਹੋਇਆ ਪ੍ਰੋਟੈਸਟ ਹੋਇਆ ਬਹੁਤ ਵੱਡਾ ਸੀ ਉਹ ਕੋਰਟ ਕੇਸਿਸ ਵੀ ਹੋਏ ਅਰੈਸਟ ਵੀ ਹੋਈਆਂ ਲੇਕਿਨ ਮੈਂ ਉਸਦਾ ਨਤੀਜਾ ਦੱਸਣਾ ਚਾਹੁੰਦਾ ਕਿ ਜਦੋਂ ਪਿਛਲੀ ਸਰਕਾਰ ਵਕਤ ਉਸ ਕੇਸ ਦੇ ਬਾਰੇ ਹਾਈ ਕੋਰਟ ਨੇ ਸਰਕਾਰ ਕੋਲੋਂ ਅਤੇ ਸ਼੍ਰੋਮਣੀ ਕਮੇਟੀ ਕੋਲੋਂ ਜਵਾਬ ਮੰਗਿਆ ਉਹਨਾਂ ਨੂੰ ਅਪੀਲ ਹੋਣ ਬਾਰੇ ਕਿਹਾ ਅਤੇ ਉਹਨਾਂ ਨੇ ਦੋ ਵਾਰੀ ਦਾ ਤਾਂ ਮੈਨੂੰ ਪੱਕਾ ਧਿਆਨ ਹੈ ਦੋ ਵਾਰੀ ਤਰੀਕਾਂ ਦੇ ਉੱਤੇ ਜੋ ਹੈ ਉਹ ਪੇਸ਼ ਤੱਕ ਨਹੀਂ ਹੋਏ ਉਹਨਾਂ ਨੇ ਆ ਕੇ ਆਪਣਾ ਵਰਜਨ ਤੱਕ ਨਹੀਂ ਦਿੱਤਾ ਹੈਗਾ ਸੋ ਇਹ ਇੱਥੇ ਕੀ ਹੈ ਕਿ ਸਿੰਸੈਰਿਟੀ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਮਿਸਿੰਗ ਹੈ ਐਡੀ ਵੱਡੀ ਘਟਨਾ ਹੋਵੇ ਔਰ ਪੰਥਕ ਕਹਾਉਣ ਵਾਲੇ ਫਿਰ ਉਸ ਗੱਲ ਦੇ ਉੱਤੇ ਜੋ ਹੈ ਪੋਚੇ ਪਾਉਂਦੇ ਫਿਰਨ ਅਤੇ ਸਿੱਖ ਭਾਵਨਾ ਦਾ ਧਿਆਨ ਨਾ ਕਰਨ ਇਹ ਬਹੁਤ ਹੀ ਮੰਦ ਇੱਕ ਛੋਟਾ ਬ੍ਰੇਕ ਲੈਣੇ ਬ੍ਰੇਕ ਤੋਂ ਵਾਪਸ ਆਵਾਂਗੇ ਸਿੱਖ ਭਾਵਨਾਵਾਂ ਦਾ ਧਿਆਨ ਕਿਵੇਂ ਕਰਨਾ ਹੈ ਕਿਆ ਸ਼੍ਰੋਮਣੀ ਕਮੇਟੀ ਇਸ ਪੂਰੇ ਮਾਮਲੇ ਦੇ ਵਿੱਚ ਕਿੰਨੀ ਨਾਕਾਮ ਰਹੀ ਹੈ ਕੀ ਆ ਸਵਾਲ ਉਸ 'ਤੇ ਵੀ ਹੈ ਕੀ ਆ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜੇ ਹੁਣ ਆ ਕੇ ਬਿਆਨ ਦਿੰਦੇ ਹੈ ਕੀ ਆ ਪਹਿਲਾਂ ਉਹ ਕੀ ਕਰਦੇ ਪਏ ਸੀਗੇ ਉਹਨਾਂ 'ਤੇ ਵੀ ਸਵਾਲ ਹੈ ਕੀ ਆ ਬਾਈਬਲ 'ਚ ਸਿਆਸਤ ਲੱਭਦੀ ਕੀ ਪਈ ਹੈ ਕੀ ਆ ਪੋਚਾ ਕੌਣ ਪਾ ਰਿਹਾ ਹੈਗਾ ਬ੍ਰੇਕ ਤੋਂ ਵਾਪਸ ਆ ਕੇ ਇਹ ਸਵਾਲ ਪੁੱਛਾਂਗੇ ਜ਼ਰੂਰ ਕਿ ਬੇਅਦਬੀ ਮੁੱਦੇ 'ਤੇ ਕਿਹੜੀ ਸਿਆਸਤ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ ਸੁਰਜੀਤ ਸਿੰਘ ਸਵੈਚ ਮੈਂ ਫਿਰ ਵਾਪਸ ਤੁਹਾਡੇ ਕੋਲ ਆ ਰਿਹਾ ਸੁਰਜੀਤ ਸਿੰਘ ਸਵੈਚ ਤੁਸੀਂ ਪੀੜਤਾਂ ਵਾਸਤੇ ਮੁਆਵਜ਼ੇ ਦਾ ਜਿਹੜਾ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਮਨਜ਼ੂਰ ਹੋਇਆ ਸੀ ਉਹ ਤੁਸੀਂ ਪੀੜਤਾਂ ਤੱਕ ਮੁਆਵਜ਼ਾ ਪਹੁੰਚਾ ਦਿੱਤਾ ਤੁਸੀਂ ਕਿਹਾ ਕਿ ਇਨਸਾਫ਼ ਅਸੀਂ ਦਵਾਵਾਂਗੇ SIT ਦਾ ਗਠਨ ਕਰਾਂਗੇ CBI ਤੋਂ ਕੇਸ ਵਾਪਸ ਲਿੱਤੇ ਜਾਣਗੇ ਤੁਸੀਂ ਸਾਰਾ ਕੁਛ ਕਰ ਲਿਆ ਬਾਈਬਲ ਕਲਾਂ ਬਰਗਾੜੀ ਤੁਸੀਂ ਹੁਣ ਕਰਨ ਕੀ ਜਾ ਰਹੇ ਹੋ ਦੇਖੋ ਪੀੜਤ ਪਰਿਵਾਰਾਂ ਦੀ ਖਬਰ ਲੈਣੀ ਉਹਨਾਂ ਨਾਲ ਜਿਹੜਾ ਦੁੱਖ ਸਾਂਝਾ ਕਰਨਾ ਇਹਦੇ 'ਚ ਕੀ ਮਾੜੀ ਗੱਲ ਹੈ ਜੀ ਚੰਗੀ ਗੱਲ ਹੈ ਬਿਲਕੁਲ ਚੰਗੀ ਗੱਲ ਹੈ ਸਭ ਨੂੰ ਜਾਣਾ ਚਾਹੀਦਾ ਕਿਉਂਕਿ ਤੁਸੀਂ ਜਿਹੜੀ ਬਾਕੀ ਦੂਜੀ ਗੱਲ ਰੋਹ ਦੀ ਗੱਲ ਕੀਤੀ ਹੈਗੀ ਹੈ ਰੋਹ ਕਿਉਂ ਹੈਗਾ ਲੋਕਾਂ ਦੇ ਵਿੱਚ ਜਿਹੜਾ ਇਨਸਾਨ ਪੰਜਾਬ ਦਾ ਪੰਜ ਵਾਰ ਰੋਹ ਤੇ ਆਉਂਦਾ ਪਹਿਲਾਂ ਤੁਸੀਂ ਆਦੀ ਪਾਰਟੀ ਦਾ ਮੈਂ ਤਾਂ ਰੋਹ ਦੀ ਗੱਲ ਕਰ ਰਿਹਾ ਸੁਨੀਲ ਜਾਖੜ ਨੇ ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਇਨਸਾਨ ਕਿਹਾ ਇਹਦਾ ਮਤਲਬ ਬਿਲਕੁਲ ਦੇ ਉਹਦਾ ਕੜੀਆਂ ਜੋੜ ਤੁਸੀਂ ਕੜੀਆਂ ਸੁਖਬੀਰ ਸਿੰਘ ਬਾਦਲ ਨੇ ਆਪਣਾ 25 ਸਾਲ ਦਾ ਪੰਜਾਬ ਵਿੱਚ ਰਾਜ ਕਰਨ ਦਾ ਸੁਪਨਾ ਲੈ ਕੇ ਇਹ ਸਮਝ ਕੇ ਕਿ ਜਿਹੜਾ ਪੰਥਕ ਵੋਟ ਤਾਂ ਮੇਰੇ ਜੇਬ 'ਚ ਹੈ ਹੀ ਹੈਗੀ ਹੈ ਮੈਂ ਡੇਰੇ ਦੀ ਵੋਟ ਨੂੰ ਕਿਵੇਂ ਹਥਿਆਉਣਾ ਉਸੇ ਆਪਣੇ ਸੁਪਨੇ ਨੂੰ ਲੈ ਕੇ 25 ਸਾਲ ਦੇ ਰਾਜ ਕਰਨ ਦੇ ਡ੍ਰੀਮ ਨੂੰ ਲੈ ਕੇ ਡੇਰੇ ਦੀਆਂ ਵੋਟਾਂ ਨੂੰ ਕਬਜ਼ਾ ਕਰਨ ਵਾਸਤੇ ਘਟਨਾ ਦਰ ਘਟਨਾ ਤੁਸੀਂ ਘਟਨਾਕ੍ਰਮ ਮਨਾ ਲਓ ਹੁਣ ਤੁਸੀਂ ਵੀ ਪੰਥਕ ਵੋਟਾਂ ਬਾਈਬਲ ਕਲਾ ਤੋਂ ਇਕੱਠੀਆਂ ਕਰਨ ਜਾ ਰਹੇ ਹੋ ਬਰਗਾੜੀ ਤੋਂ ਇਕੱਠੀਆਂ ਕਰਨ ਜਾ ਰਹੇ ਹੋ ਪੰਥਕ ਵੋਟਾਂ ਤੁਸੀਂ ਅਕਾਲੀ ਦਲ ਤੋਂ ਖੋਣੀਆਂ ਇਹ ਮਕਸਦ ਆ ਤੁਹਾਡਾ ਨਹੀਂ ਨਹੀਂ ਐਦਾਂ ਗੱਲ ਵਿੱਚੋਂ ਨਾ ਇਕੱਠੇ ਕਰੋ ਗੱਲ ਪੂਰੀ ਕਰ ਲੈਣ ਤੇ ਫਿਰ ਉਹਦਾ ਮਤਲਬ ਨਿਕਲਦਾ ਨਹੀਂ ਪੂਰਾ ਹੈਗਾ ਨਹੀਂ ਮਤਲਬ ਤਾਂ ਨਿਕਲ ਰਿਹਾ ਨਾ ਮੈਂ ਤਾਂ ਸਵਾਲ ਬੜਾ ਸਿੱਧਾ ਕਰ ਰਿਹਾ ਤੁਸੀਂ ਕਹਿ ਰਹੇ ਹੋ ਅਕਾਲੀ ਦਲ ਲਾਦਾ ਸੀ ਪੰਥਕ ਵੋਟਾਂ ਸਾਡੀ ਜੇਬ 'ਚ ਹੈ ਤੁਸੀਂ ਜਵਾਬ ਆਪ ਵੋਟਾਂ ਨਾਲ ਲੈ ਲਓ ਜਵਾਬ ਤੁਸੀਂ ਆਪ ਹੀ ਦੇ ਲਓ ਨਹੀਂ ਨਹੀਂ ਜਵਾਬ ਮੈਂ ਕੀ ਦੇ ਰਿਹਾ ਮੈਂ ਤਾਂ ਤੁਹਾਡੇ ਸਵਾਲ ਪੁੱਛ ਰਿਹਾ ਮੈਂ ਗੱਲ ਕਰ ਰਿਹਾ ਉਹਨੂੰ ਗੱਲ ਪੂਰੀ ਕਰਨ ਦੇ ਇਸ ਗੱਲ ਦਾ ਜਵਾਬ ਦਿਓ ਮੈਨੂੰ ਤੁਸੀਂ ਪੰਥਕ ਵੋਟਾਂ ਇਕੱਠੀਆਂ ਕਰਨ ਦੀ ਏਜੰਡਾ ਤੁਹਾਡਾ ਨਹੀਂ ਨਹੀਂ ਮੈਂ ਫਿਰ ਤਾਂ ਕੋਈ ਜਵਾਬ ਦੇਵਾਂਗਾ ਮੈਨੂੰ ਗੱਲ ਜਿਹੜੀ ਮੈਂ ਕਰ ਰਿਹਾ ਮੈਨੂੰ ਗੱਲ ਪੂਰੀ ਕਰਨ ਦਿਓ ਕਰੋ ਕਰੋ ਪੂਰੀ ਫਿਰ ਆਪ ਦੀ ਗੱਲ ਕਰੋ ਕਰੋ ਪੂਰੀ ਹਾਂ ਕਰੋ ਕਿਉਂਕਿ ਜੇ ਆਪਾਂ ਗੱਲ ਛੱਡ ਦਿੰਦੇ ਹਾਂ ਕਰੋ ਕਰੋ ਪੂਰੀ ਕਰੋ ਉਹ ਸੁਪਨੇ ਨੂੰ ਲੈ ਕੇ ਉਹਨੇ ਉਹਨੇ ਜੋ ਪਹਿਲਾਂ ਅਕਾਲ ਤਖਤ ਸਾਹਿਬ ਤੋਂ ਸਜ਼ਾ ਹੋਈ ਫਿਰ ਉਹਨੂੰ ਮਾਫ਼ ਕਰਵਾਇਆ ਫਿਰ ਬੇਅਦਬੀਆਂ ਹੋਈਆਂ ਰੋਜ਼ ਜਾਗਿਆ ਝਗੜੇ ਹੋਏ ਬੰਦੇ ਮਰੇ ਗੋਲੀ ਚੱਲੀ ਅਤੇ ਜਦੋਂ ਜਸਟਿਸ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ ਦੇ ਵਿੱਚ ਆਇਆ ਕਿ ਕੌਣ ਜ਼ਿੰਮੇਵਾਰ ਹੈ ਉਸ ਤੋਂ ਸੁਮੇਧ ਸਿੰਘ ਸੈਣੀ ਨੇ ਰਿਟਾਇਰਮੈਂਟ ਤੋਂ ਇੱਕ ਦਿਨ ਪਹਿਲਾਂ ਫੇਰ ਦਿੱਤਾ ਕਿ ਮੇਰੀ ਰਾਤ ਨੂੰ 2 ਵਜੇ ਬਾਦਲ ਸਾਹਿਬ ਨਾਲ ਗੱਲ ਹੋਈ ਆ ਅਤੇ ਉਦੋਂ ਬਾਅਦ ਹੁਣ ਬਾਦਲ ਸਾਹਿਬ ਕੱਲ੍ਹ ਪਰਸੋਂ ਬੋਲੇ ਨੇ ਚੈਨਲ 'ਤੇ ਆ ਕੇ ਵੀ ਹਾਂ ਮੇਰੀ 2 ਵਜੇ ਗੱਲ ਹੋਈ ਹੈ ਅਤੇ ਲੇਕਿਨ ਕਹਿੰਦੇ ਕੀ ਨੇ ਵੀ ਮੈਂ ਤਾਂ ਨਹੀਂ ਜੀ ਆਰਡਰ ਦਿੱਤੇ ਪੰਜਾਬ 'ਚ ਗੋਲੀ ਚਲਾਉਣ ਦੇ ਮੈਨੂੰ ਨਹੀਂ ਪਤਾ ਗੋਲੀ ਕਿਹਨੇ ਚਲਾਈ ਹੈ ਮੈਨੂੰ ਨਹੀਂ ਪਤਾ ਕੌਣ ਮਰਿਆ ਮੈਨੂੰ ਨਹੀਂ ਪਤਾ ਕੀ ਹੋਇਆ ਭਲਿਆ ਮਾਨਸਾ ਤੂੰ 5 ਵਾਰ ਪੰਜਾਬ ਦਾ ਮੁੱਖ ਮੰਤਰੀ ਰਿਹਾ ਤੇਰੇ ਰਾਜ ਵਿੱਚ ਗੋਲੀ ਚੱਲੀ ਹੋਵੇ ਤੂੰ ਜ਼ਿੰਮੇਵਾਰ ਤਾਂ ਕਿਵੇਂ ਭੱਜ ਸਕਦਾ ਕਿਵੇਂ ਭੱਜਾ ਜ਼ਿੰਮੇਵਾਰੀ ਤੋਂ ਇਸ ਕਰਕੇ ਜੇ ਗੋਲੀ ਇਹਨਾਂ ਦੇ ਹੁਕਮ ਨਾਲ ਚੱਲੀ ਹੈ ਬਹੁਤ ਮਾੜੀ ਗੱਲ ਹੈ ਜੇ ਹੁਕਮ ਤੋਂ ਬਿਨਾਂ ਗੋਲੀ ਅਫਸਰਾਂ ਨੇ ਚਲਾਈ ਹੈ ਉਦੋਂ ਵੱਡੀ ਮਾੜੀ ਗੱਲ ਹੈਗੀ ਹੈ ਕਿਉਂਕਿ 1.5 ਸਾਲ ਇਹਨਾਂ ਨੇ ਉਸ ਅਫਸਰਾਂ ਦੇ ਖਿਲਾਫ਼ ਕੋਈ ਕਾਰਵਾਈ ਨਹੀਂ ਕੀਤੀ ਹੈਗੀ ਹੈ ਸਰਕਾਰ ਤੁਹਾਡੀ ਹੁਣ ਤੁਸੀਂ ਬੋਲਣਾ ਕੀ ਕਰ ਲਿਆ ਫਿਰ ਬਿਲਕੁਲ ਦੱਸ ਰਿਹਾ ਮੈਂ ਹੁਣ ਸੁਣ ਲਓ ਮੇਰੀ ਗੱਲ
ਅਸੀਂ ਆਪਦੇ ਵਾਅਦੇ ਮੁਤਾਬਕ ਕਮਿਸ਼ਨ ਬਣਾਇਆ, ਕਮਿਸ਼ਨ ਨੇ ਪੂਰਾ ਸਮਾਂ ਲਾ ਕੇ ਪੂਰੇ ਪੰਜਾਬ ਦੇ ਵਿੱਚ ਘੁੰਮ ਕੇ 250-300 ਗਵਾਹਾਂ ਦੇ ਬਿਆਨ ਨੋਟ ਕਰਕੇ ਸਾਹਮਣੇ ਜਿਹੜੇ ਫੈਕਟਸ ਨੇ, ਤੱਥ ਨੇ, ਉਹ ਸਾਹਮਣੇ ਦਿੱਤੇ ਵੀ ਆਹ ਹੋਇਆ ਅਤੇ ਨਾਲ ਹੀ ਉਹਨੇ ਕਿਹਾ ਕਿ ਫਰਦਰ ਇਨਵੈਸਟੀਗੇਸ਼ਨ ਕਰਕੇ ਜਿਹੜੇ ਇਹ ਜਿਨ੍ਹਾਂ ਨੇ ਗੋਲੀ ਚਲਾਉਣ ਦੇ ਹੁਕਮ ਕੀਤੇ ਹੈ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਅਸੀਂ ਉਸੇ ਨਾਲ ਪੂਰੇ ਵਿਧਾਨ ਸਭਾ ਦੇ ਵਿੱਚ ਜੋ ਮਤਾ ਪਿਆ ਉਹਦੇ ਹਿਸਾਬ ਨਾਲ CBI ਤੋਂ ਵਾਪਸ ਲੈ ਕੇ SIT ਬਣਾਉਣ ਜਾ ਰਹੇ ਹਾਂ। ਅਤੇ ਜਿਵੇਂ ਕੱਲ੍ਹ ਕੈਪਟਨ ਸਾਹਿਬ ਦਾ ਬਿਆਨ ਆਇਆ ਕਿ ਆਇਲ ਫਿਕਸ ਮਿਸਟਰ ਇਹਨਾਂ ਦਾ ਬਾਦਲ ਦਾ ਨਾਂ ਲੈ ਕੇ ਕਿਹਾ ਉਹਨਾਂ ਨੇ ਆਇਲ ਫਿਕਸ ਹਿਮ, ਉਹਦਾ ਮਤਲਬ ਮੈਂ ਟੰਗਾਂਗਾ ਇਹਨਾਂ ਨੂੰ, ਅਸੀਂ ਟੰਗਾਂਗੇ ਇਹਨਾਂ ਨੂੰ ਹੁਣ, ਤੁਸੀਂ ਦੇਖੇ ਜਾਇਓ ਤਾਰਨੀ ਸਾਹਿਬ, ਜਲਦੀ ਟੰਗਾਂਗੇ ਇਹਨਾਂ ਨੂੰ ਹੁਣ, ਤਾਰਨੀ ਸਾਹਿਬ ਤੁਹਾਨੂੰ ਜਲਦੀ ਟੰਗਣਗੇ। ਦੇਖੋ ਮੈਂ ਸਵੈਦ ਸਾਹਿਬ ਦੀ ਜਿਹੜੀ ਗੱਲ ਹੈਗੀ ਹੈ ਮੈਂ ਤਾਂ ਬਹੁਤਾ, ਕਿਉਂਕਿ ਮੈਂ ਇਹਨਾਂ ਤੋਂ ਐਕਸਪੈਕਟ ਨਹੀਂ ਸੀ ਕਰਦਾ ਇਹ ਸਾਰੀਆਂ ਚੀਜ਼ਾਂ। ਦੇਖੋ ਮੈਂ ਇਹਨਾਂ ਦੀਆਂ ਇਕੱਲੀ ਇਕੱਲੀ ਗੱਲ ਦਾ ਜਵਾਬ ਦੇ ਦਿੰਦਾ। ਪਹਿਲੀ ਗੱਲ, ਇਹਨਾਂ ਨੇ ਮੁਆਵਜ਼ੇ ਦੀ ਗੱਲ ਕੀਤੀ, ਮੁਆਵਜ਼ਾ ਇਹਨਾਂ ਨੇ ਵਿਧਾਨ ਸਭਾ ਦੇ ਵਿੱਚ ਦਿੱਤਾ, ਇਹ ਨਵੀਂ ਪਿਰਤ ਪਾਈ, ਇਸ ਤਰ੍ਹਾਂ ਜਿਵੇਂ ਕਿਸੇ ਨੂੰ ਪ੍ਰਾਈਜ਼ ਡਿਸਟ੍ਰੀਬਿਊਸ਼ਨ ਹੋ ਰਹੀ ਹੁੰਦੀ ਸੀ। ਫਜ਼ੂਲ ਦੀਆਂ ਗੱਲਾਂ ਹੋ ਰਹੀਆਂ ਹੈ, ਮੈਂ ਬੜੀ ਸਿੱਧੀ ਗੱਲ, ਤੁਸੀਂ ਟਾਈਮ ਵੇਸਟ ਕਰ ਰਹੇ ਹੋ ਸਾਰੇ ਰਲ ਕੇ, ਮੈਂ ਟਾਈਮ ਵੇਸਟ ਨਹੀਂ ਹੋਣ ਦਊਗਾ ਤਾਰੀ ਸਾਹਿਬ। ਫਿਰ ਮੈਂ ਸਵਾਲ ਤੁਹਾਡੇ ਤੋਂ ਪੁੱਛੂਗਾ, ਸ਼੍ਰੋਮਣੀ ਕਮੇਟੀ ਨੇ ਅਨਾਊਂਸ ਕੀਤਾ ਸੀ ਤੁਸੀਂ ਦਿੱਤੇ ਪੈਸੇ? ਬਿਲਕੁਲ ਦਿੱਤੇ, ਮਦਦ ਦਿੱਤੀ? ਹਾਂਜੀ, ਵਿੱਤੀ ਸਹਾਇਤਾ ਦਿੱਤੀ ਤੁਸੀਂ? ਦੇਖੋ ਗੱਲ ਇਹ ਹੈ, ਉਸ ਤੋਂ ਬਾਅਦ ਕਾਂਗਰਸ ਗਵਰਨਮੈਂਟ ਆ ਗਈ, ਕਾਂਗਰਸ ਗਵਰਨਮੈਂਟ ਆਉਣ ਤੇ ਬਾਅਦ ਉਹ ਸਾਰੇ ਜਿਹੜੇ ਸ਼੍ਰੋਮਣੀ ਕਮੇਟੀ ਦਾ ਹੱਥ ਬੰਨ ਲਿਆ ਸੀ ਤਾਰੀ ਸਾਹਿਬ। ਦੇਖੋ ਕਾਂਗਰਸ ਗਵਰਨਮੈਂਟ ਸ਼੍ਰੋਮਣੀ ਕਮੇਟੀ ਦਾ ਹੱਥ ਬੰਨ ਲਿਆ ਸੀਗਾ, ਅਸੀਂ ਜੋ ਸ਼੍ਰੋਮਣੀ ਕਮੇਟੀ ਨੇ ਅਨਾਊਂਸ ਕੀਤਾ ਅਸੀਂ ਹੁਣ ਵੀ ਦੇਣ ਲਈ ਤਿਆਰ ਹੈਗੇ ਆ, ਸਾਡੇ ਵੱਲੋਂ ਕੋਈ ਉਹ ਨਹੀਂ। ਸਵਾਲ ਅੱਜ ਦਾ ਤੁਹਾਡਾ ਕੁਐਸਚਨ ਇੰਨਾ ਹੀ ਹੈਗਾ ਕਿ ਉੱਥੇ ਜਿਹੜਾ ਸਾਰਾ ਸਿਸਟਮ ਬਹਿਬਲ ਕਲਾਂ ਦੇ ਵਿੱਚ ਅੱਜ ਹੋ ਰਹੇ ਆ, ਕੀ ਉਹ ਜਾਇਜ਼ ਹੋ ਰਿਹਾ ਜਾਂ? ਮੈਂ ਸਵਾਲ ਬੜਾ ਸਿੰਪਲ ਕਰ ਰਿਹਾ, ਪੰਥਕ ਵੋਟਾਂ ਤੁਹਾਡੇ ਤੋਂ ਲੈ ਕੇ ਜਾਣੀਆਂ ਇਹਨਾਂ ਨੇ, ਤੁਹਾਨੂੰ ਵੀ ਇਉਂ ਲੱਗਦਾ? ਦੇਖੋ ਪੰਥਕ ਵੋਟਾਂ ਕਦੇ ਨਹੀਂ ਜਾਂਦੀਆਂ, ਇਹ ਤਾਂ ਗਿਣਵੇਂ ਚਿਣਵੇਂ ਬੰਦੇ ਹੈਗੇ ਆ। ਮੈਂ ਇਤਿਹਾਸ ਹੈ ਜਿਹੜਾ ਨਾ ਉਹ ਦੁਆਰਾ ਦੁਆਰਾ ਰਿਪੀਟ ਕਰਦਾ ਰਹਿੰਦਾ। ਤੁਸੀਂ 1978 ਵਾਲਾ ਜਿਹੜਾ ਮਾਹੌਲ ਸੀ ਨਾ ਉਸ ਤੋਂ ਸ਼ੁਰੂ ਹੋ ਜਾਓ। 1978 ਦੇ ਵਿੱਚ ਕਿਵੇਂ ਨਿਰੰਕਾਰੀਆਂ ਨੂੰ ਉਹਨਾਂ ਨੇ, ਚੀਫ ਮਿਨਿਸਟਰ ਕੌਣ ਸੀ 1978 ਚ? 1978 ਦੇ ਵਿੱਚ ਹਾਂ ਕੌਣ ਸੀ ਚੀਫ ਮਿਨਿਸਟਰ? ਨਹੀਂ ਉਹ ਤਾਂ ਬਾਹਰ ਕਹਿੰਦੀ ਸੀ, ਸੈਂਟਰ ਦੇ ਵਿੱਚ ਕੀਤੀ ਸਰਕਾਰ ਕਹਿੰਦੀ ਸੀ, ਸੈਂਟਰ ਦੇ ਵਿੱਚ ਇੱਥੇ ਸਰਕਾਰ ਕਹਿੰਦੀ ਸੀ, ਸੈਂਟਰ ਦੇ ਵਿੱਚ ਕੀਤੀ ਸਾਰਨੀ ਸਾਹਿਬ, ਇੱਥੇ ਸਰਕਾਰ ਕਹਿੰਦੀ ਸੀ 78 ਚ, ਮੇਰੀ ਗੱਲ 78 ਸਰਕਾਰ ਕਹਿੰਦੀ ਸੀ, ਜੋ ਬਰਗਾੜੀ ਕਾਂਡ ਹੋਇਆ ਸਰਕਾਰ ਕਹਿੰਦੀ ਸੀ, ਬਿਲਕੁਲ ਹੋਈ ਸੀ। ਮੈਂ ਕਹਿੰਦਾ ਠੀਕ ਹੈ, ਜਿਹੜਾ ਕੁਝ ਵੀ ਹੋਇਆ ਮੈਂ ਇਸ ਗੱਲ ਦੇ ਨਾਲ ਸਹਿਮਤ ਹੈਗਾ, ਅਸੀਂ ਇਹ ਕੋਸ਼ਿਸ਼ ਕੀਤੀ ਉਦੋਂ ਵੀ ਹਾਲਾਤ ਨੂੰ ਸੁਧਾਰਨ ਦੀ, ਪਰ ਜਦੋਂ ਅਗਲੀ ਸਰਕਾਰ ਆਈ ਉਹੀ ਸੇਮ, ਮਤਲਬ ਮੈਂ ਕਹਿ ਰਿਹਾ ਕਿ ਹਿਸਟਰੀ ਰਿਪੀਟ ਕਰ ਰਹੀ ਹੈ ਇਹ। ਠੀਕ ਹੈ ਹਰਦੀਪ ਸਿੰਘ ਜੀ, ਹਿਸਟਰੀ ਰਿਪੀਟ ਕਰ ਰਹੀ ਹੈ, ਡਰ ਇਉਂ ਲੱਗਦਾ ਪਿਆ ਪੰਜਾਬ ਦੇ ਆਮ ਲੋਕਾਂ ਨੂੰ। ਮੈਂ ਪੰਜਾਬ ਦੇ ਆਮ ਲੋਕਾਂ ਦਾ ਸਵਾਲ ਤੁਹਾਡੇ ਅੱਗੇ ਰੱਖ ਰਿਹਾ, ਇਹ ਪੰਥਕ ਵੋਟਾਂ ਲਈ ਇਹ ਸਿਆਸਤ ਕੁਝ ਵੀ ਕਰ ਸਕਦੀ ਹੈ? ਬਿਲਕੁਲ ਦਰੁਸਤ ਹੈ, ਮੈਂ ਤਾਂ ਕਹਾਂ ਕਿ ਸਿਆਸਤ ਨੇ ਸਿੱਖੀ ਦਾ ਨਾਸ ਕੀਤਾ, ਔਰ ਸਿੱਖਾਂ ਨੂੰ ਹੁਣ ਸੋਚ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਅਸੀਂ ਕਿੰਨੀ ਵਾਰ ਸ਼ਿਕਾਰ ਹੋਵਾਂਗੇ। ਮੈਂ ਸਿੰਪਲ ਇਸ ਇੰਸੀਡੈਂਟ ਦੀ ਗੱਲ ਕਹਾਂ, ਮੈਨੂੰ ਯਾਦ ਹੈ ਕਿ ਜਦੋਂ ਇਹ ਘਟਨਾ ਵਾਪਰੀ, ਸਭ ਤੋਂ ਪਹਿਲਾਂ ਇਹ ਬਹਿਬਲ ਕਲਾਂ ਅਤੇ ਬਰਗਾੜੀ ਦੀ ਘਟਨਾ ਤੋਂ ਪਹਿਲਾਂ ਵੀ ਮੈਂ ਕਹਿ ਲਵਾਂ ਕਿ ਜਦੋਂ ਤੋਂ ਡੇਰੇ ਦਾ ਮਸਲਾ ਸਾਹਮਣੇ ਆਇਆ ਅਤੇ ਅਕਾਲ ਤਖ਼ਤ ਸਾਹਿਬ ਨਾਲ ਭਿੜੰਤ ਹੋਈ, ਅਤੇ ਉਸ ਵਕਤ ਮੈਂ ਇੱਕ ਅਕਾਲੀ ਸੀਨੀਅਰ ਲੀਡਰ ਨੂੰ ਕਿਹਾ ਸੀਗਾ ਕਿ ਜਿਸ ਇਹ ਜੋ ਹੈ ਅਕਾਲੀ ਦਲ ਵਰਸਿਸ ਡੇਰਾ ਲੜਾਈ ਸੀ, ਜਿਸ ਨੂੰ ਅਕਾਲੀ ਦਲ ਨੇ ਰਾਜਨੀਤੀ ਦੇ ਤਹਿਤ ਉਹ ਸਿੱਖਾਂ ਦੇ ਗਲ ਪਾ ਲਿੱਤਾ, ਔਰ ਅਕਾਲ ਤਖ਼ਤ ਅਤੇ ਸਿੱਖ ਸੰਸਥਾਵਾਂ ਨੂੰ ਇਸ ਕਦਰ ਵਰਤਿਆ ਗਿਆ ਕਿ ਇਸ ਦੇ ਨਾਲ ਆਉਂਦੇ ਸਮੇਂ ਦੇ ਵਿੱਚ ਜਿਹੜਾ ਹੈ ਉਹ ਸਿੱਖ ਕੌਮ ਦਾ ਬਹੁਤ ਭਾਰੀ ਨੁਕਸਾਨ ਹੋਏਗਾ। ਇਹ ਗੱਲ ਅੱਜ 8-10-11 ਸਾਲ ਜੋ ਵੀ ਹੋ ਗਏ ਨੇ ਇਹ ਉਸ ਵਕਤ ਦੀ ਹੈ, ਔਰ ਉਹੀ ਹੈ ਇਸ਼ੂ ਪੋਲੀਟੀਕਲ, ਗੱਲ ਵੋਟਾਂ ਦੀ ਕਿ ਜੇ ਵੋਟਾਂ ਅੱਜ ਕੈਪਟਨ ਨੂੰ ਪੈ ਗਈਆਂ ਤਾਂ ਅਕਾਲੀ ਦਲ ਨੂੰ ਕੀ ਹੈ, ਜੇ ਅਕਾਲੀ ਦਲ ਨੂੰ ਪੈ ਗਈਆਂ ਕੈਪਟਨ ਫਿਰ ਕਾਂਗਰਸ ਸਰਕਾਰ ਦਾ ਕੀ ਹੈ। ਇਹ ਮਸਲਾ ਲਗਾਤਾਰ ਜਿਸ ਦੇ ਵਿੱਚ ਕਿ ਹਮੇਸ਼ਾ ਹਮੇਸ਼ਾ ਸਿੱਖੀ ਦਾ ਅਤੇ ਸਿੱਖਾਂ ਦਾ ਨੁਕਸਾਨ ਹੁੰਦਾ ਪਿਆ, ਇਸ ਵਿੱਚ ਹੁਣ ਕੋਈ ਦੋ ਰਾਇਆ ਨਹੀਂ ਕਿ ਜਿਸ ਤਰੀਕੇ ਨਾਲ ਕਾਂਗਰਸ ਦੇ ਗਲ ਤੋਂ 84 ਨਹੀਂ ਲੱਥਦੀ ਅੱਜ, ਉਸ ਤਰੀਕੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਉਹ ਅਕਾਲੀ ਦੇ ਦਲ ਦੇ ਗਲੋਂ ਨਹੀਂ ਲੱਥ ਸਕਣੀ। ਇਹ ਰੋਹ ਸਿੱਖਾਂ ਦੇ ਵਿੱਚ ਹੈ ਅਤੇ ਹਮੇਸ਼ਾ ਰਹੇਗਾ। ਹੁਣ ਮਸਲਾ ਇਹ ਹੈ ਕਿ ਸਿੱਖ ਕੀ ਚਾਹੁੰਦੇ ਨੇ, ਸਿੱਖ ਚਾਹੁੰਦੇ ਨੇ ਇਨਸਾਫ ਮਿਲੇ, ਸਿੱਖ ਚਾਹੁੰਦੇ ਨੇ ਕਿ ਅਜਿਹੀਆਂ ਘਟਨਾਵਾਂ ਕਦੀ ਵੀ ਕਿਸੇ ਦੇ ਨਾਲ ਨਾ ਹੋਣ, ਔਰ ਉਹ ਸਿੱਖ ਕੌਮ ਜਿਹੜੀ ਇੱਕ ਮਿਨੋਰਿਟੀ ਕਮਿਊਨਿਟੀ ਹੈ ਉਹ ਸੇਫ ਅਤੇ ਸਿਕਿਓਰ ਫੀਲ ਕਰ ਸਕੇ, ਔਰ ਇਹ ਮਹਾਨ ਸੁਨੇਹਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਉਹ ਜਿਹੜਾ ਹੈਗਾ ਉਹ ਮਾਨਵਤਾ ਦੇ ਭਲੇ ਦੇ ਹਿੱਤ ਵਰਤਿਆ ਜਾਵੇ, ਇਸ ਦੇ ਉੱਤੇ ਰਾਜਨੀਤੀ ਨਾ ਕੀਤੀ ਜਾਵੇ, ਇਹ ਸਿੱਖਾਂ ਦੀ ਸੋਚ ਹੈ। ਰਾਜਨੀਤੀ ਨਾ ਕੀਤੀ ਹੋਵੇ। ਜਸਦੇਵ ਸਿੰਘ, ਬਾਈਬਲ 'ਚ ਸਿਆਸਤ ਕੀ ਲੱਭਦੀ ਪਈ ਹੈ? ਮੈਂ ਇੱਕ ਸਵਾਲ ਕੀਤਾ ਸੀਗਾ, ਪੰਥਕ ਵੋਟਾਂ ਇਕੱਠੀਆਂ ਕਰਨ ਵਾਸਤੇ ਸਾਰੇ ਜਾ ਰਹੇ ਆ ਉੱਥੇ। ਦੇਖੋ ਫਿਰ ਇਹ ਹੈ ਤਾਂ ਤਰਾਸਦੀ ਹੀ ਹੈ ਨਾ ਪੰਜਾਬ ਦੀ, ਇਹਦੇ 'ਚ ਕੋਈ ਡਾਊਟ ਨਹੀਂ ਕਿ ਹਾਂ ਪੋਲੀਟੀਕਲ ਪਾਰਟੀਜ਼ ਸ਼ਾਇਦ ਕੋਸ਼ਿਸ਼ ਕਰ ਰਹੀਆਂ, ਇਹ ਰਵਾਇਤੀ ਪਾਰਟੀਆਂ, ਕਿ
ਇੱਥੇ ਪੰਥਕ ਏਜੰਡੇ ਨੂੰ ਆਪਣੇ ਕਾਮਯਾਬ ਕਰਨ ਦਾ। ਪਰ ਮੈਂ ਅਲਟੀਮੇਟਲੀ ਤਾਂ ਫਿਰ ਗੱਲ ਜਿਵੇਂ ਹਰਦੀਪ ਜੀ ਕਹਿ ਰਹੇ ਹੈ ਕਿ ਲੋਕਾਂ ਨੂੰ ਆਪ ਹੁਣ ਆਪਣੇ ਅੰਦਰ ਝਾਤੀ ਮਾਰਨ ਦਾ ਟਾਈਮ ਹੈ ਕਿ ਇਹ ਜਿਵੇਂ ਮੈਂ ਪਹਿਲਾਂ ਵੀ ਤੁਹਾਡੇ ਕਹਿੰਦਾ ਰਿਹਾ ਕਿ ਸੂਬੇ ਦੇ ਨਾਮ 'ਤੇ ਅਤੇ ਧਰਮ ਦੇ ਨਾਮ 'ਤੇ ਰਾਜਨੀਤੀ ਲੁਭਾਵਣੀ ਹੁੰਦੀ ਹੈ, ਬਟ ਇਹ ਬਹੁਤ ਮੌਕਾ ਪ੍ਰਸਤ ਅਤੇ ਖੁਦਗਰਜ਼ ਲੋਕ ਹੀ ਇਹ ਰਾਜਨੀਤੀ ਕਰਦੇ ਆ। ਠੀਕ ਹੈ ਨਾ, ਇਹ ਭੜਕਾਊ ਰਾਜਨੀਤੀ ਹੈ। ਲੋਕਾਂ ਨੂੰ ਇੱਕੋਦਮ ਇੱਦਾਂ ਲੱਗਣਾ ਸ਼ੁਰੂ ਹੋ ਜਾਂਦਾ ਕਿ ਹਾਂ ਇਹ ਮੇਰੇ ਰਿਲੀਜਨ ਵਾਸਤੇ ਗੱਲ ਕਰ ਰਹੇ ਹੈ, ਮੇਰੀ ਸਿੱਖੀ ਵਾਸਤੇ ਜਾਂ ਮੇਰੇ ਹਿੰਦੂ ਭਾਈਚਾਰੇ ਵਾਸਤੇ ਗੱਲ ਕਰ ਰਿਹਾ ਅਤੇ ਇਹ ਸਾਨੂੰ ਬਚਾਉਣ ਦੀ ਗੱਲ ਕਰ ਰਿਹਾ। ਬਟ ਜਿਹੜਾ ਵੀ ਇੱਕ ਚੰਗੀ ਪੋਲੀਟੀਕਲ ਪਾਰਟੀ ਹੋਏਗੀ, ਚੰਗਾ ਪੋਲੀਟੀਸ਼ੀਅਨ ਹੋਏਗਾ ਜਾਂ ਚੰਗਾ ਲੀਡਰ ਹੋਏਗਾ, ਉਹ ਕੋਸ਼ਿਸ਼ ਕਰੇਗਾ ਕਿ ਲੋਕਾਂ ਨੂੰ ਨਿਆਂ ਤਾਂ ਮਿਲੇ ਹੀ ਮਿਲੇ, ਪਰ ਇਹ ਆਪਸ 'ਚ ਜਿਹੜਾ ਇਹ ਵੰਡ ਵਾਲੀ ਰਾਜਨੀਤੀ ਹੈ ਇਹ ਨਾ ਹੋਵੇ। ਠੀਕ ਹੈ, ਹੁਣ ਮੈਂ ਇੱਥੇ ਦੇਖੋ ਜੇ ਹੈ ਟਾਈਮ ਤਾਂ ਬੋਲੋ ਬੋਲੋ। ਇੱਥੇ ਹੁਣ ਕਾਂਗਰਸ ਭਾਵੇਂ ਆਪਣੇ ਬਰਾਊਨੀ ਪੁਆਇੰਟਸ ਕਮਾਉਣ ਦੀ ਕੋਸ਼ਿਸ਼ ਕਰਦੀ ਹੈ, ਬਟ ਮੈਂ ਪਹਿਲਾਂ ਵੀ ਤੁਹਾਡੇ ਚੈਨਲ 'ਤੇ ਕਿਹਾ ਕਿ ਵੀ ਰਾਈਟ ਪਹਿਲੇ ਬਜਟ 'ਤੇ ਇਹਨਾਂ ਨੇ ਵਾਈਟ ਪੇਪਰ ਦਿੱਤਾ ਜਿਹਦੇ 'ਚ ਇਹਨਾਂ ਨੇ ਕਿਹਾ 31,000 ਕਰੋੜ ਦਾ ਫਰੋਡ ਕਰ ਗਏ ਅਕਾਲੀ। ਕੀ ਬਣਿਆ, ਕਿਸ ਕੋਈ ਦੇਖਿਆ ਅਕਾਲੀ ਦਲ ਦੇ ਲੀਡਰ ਨੂੰ ਕੈਪਟਨ ਸਾਹਿਬ ਨੇ ਜਾਂ ਕਾਂਗਰਸ ਨੇ ਸਦਾ ਦਿੰਦੇ ਹੋਏ? STF ਦੀ ਰਿਪੋਰਟ ਆ ਗਈ, ਉਹਨੂੰ ਇਹਨਾਂ ਨੇ ਗੋਲਮੋਲ ਕਰਤਾ, ਅੱਜ ਤੱਕ ਪਤਾ ਹੀ ਨਹੀਂ। STF ਦੀ ਰਿਪੋਰਟ ਵੀ ਅਕਾਲੀ ਦਲ ਦੇ ਲੀਡਰਾਂ ਦੇ ਨਾਮ ਆ ਗਏ ਕਿ ਵੀ ਹਾਂ ਡਰੱਗ ਦਾ ਕਨੈਕਸ਼ਨ ਹੈ। ਇਹਨਾਂ ਨੇ ਕੀ ਕੀਤਾ? ਕੁਛ ਕੀਤਾ? ਬਿਲਕੁਲ ਵੀ ਨਹੀਂ। ਬਰਗਾੜੀ ਦੀ ਰਿਪੋਰਟ ਆ ਗਈ, ਇੰਨੀ ਸਟਰੋਂਗ ਰਿਪੋਰਟ, 180 ਪੰਨਿਆਂ ਦੀ ਰਿਪੋਰਟ ਸਿਰਫ ਬਾਈਬਲਕਰਾਂ ਅਤੇ ਬਰਗਾੜੀ 'ਤੇ ਹੈ। ਠੀਕ ਹੈ, ਅਤੇ ਇਹਨਾਂ ਨੇ ਕੀ ਕੀਤਾ? ਕੋਈ ਐਕਸ਼ਨ ਲਿਆ? ਹੁਣ ਇਹ ਸਭ ਕੁਛ ਹੋ ਰਿਹਾ ਹੈ, ਇਟ ਇਜ਼ ਨੋਟ ਗੁੱਡ। ਮੈਂ ਸਿਰਫ ਸਿਆਸੀ ਇਲਜ਼ਾਮ ਤਰਾਸ਼ੀਆਂ ਹੋ ਰਹੀਆਂ, ਮਤਲਬ ਮੈਂ ਉਹੀ ਕਹਿ ਰਿਹਾ, ਫਾਇਦਾ ਚੱਕਣ ਦੀ ਕੋਸ਼ਿਸ਼ ਤਾਂ ਹੋ ਰਹੀ ਹੈ, ਮੈਂ ਬੋਲਣਾ ਨਹੀਂ ਚਾਹੁੰਦਾ ਸੀਗਾ, ਬਟ ਸਵੈਦ ਸਾਹਿਬ ਜਦ ਤੱਕ ਤੁਸੀਂ ਐਕਸ਼ਨ ਨਹੀਂ ਲਓਗੇ, ਪਹਿਲੀ ਗੱਲ ਤੁਸੀਂ CBI ਨੂੰ ਦੇ ਦਿੱਤੀ, ਕਿਉਂ ਦਿੱਤੀ? ਪੂਰਾ ਦਿਨ ਲਗਾ ਕੇ 8 ਘੰਟੇ ਦੀ ਬਹਿਸ ਕਰਕੇ ਤੁਹਾਡੇ ਆਪਣੇ MLAs ਨੇ, ਸਾਡੇ MLAs ਨੇ ਬਾਰ ਬਾਰ ਤੁਹਾਡੇ 'ਤੇ ਜ਼ੋਰ ਪਾਇਆ ਕਿ ਇਹਦੇ ਵਿੱਚ ਸਾਬਕਾ CM ਦਾ ਨਾਮ FIR ਦੇ ਵਿੱਚ ਪਾਓ, ਰਾਮ ਰਹੀਮ ਦਾ ਵਿੱਚ ਪਾਓ, DGP ਦਾ ਪਾਓ ਅਤੇ CBI ਤੋਂ ਵਾਪਸ ਲਓ। ਤੁਸੀਂ ਐਟ ਦੀ ਐਂਡ ਆਫ ਦਾ ਡੇ ਕੀ ਕੀਤਾ? ਬਸ CBI ਤੋਂ ਵਾਪਸ ਲੈ ਲਈ, ਹੋਰ ਕੀ ਹੈ? ਉਹ ਹਜੇ ਵਾਪਸ ਆਉਣੇ ਆ ਮਸਲੇ ਸਾਰੇ। ਵਾਪਸ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਵਾਂਗੇ। ਸ਼੍ਰੋਮਣੀ ਕਮੇਟੀ ਇਸ ਪੂਰੇ ਮਾਮਲੇ 'ਚ ਕੀ ਭੂਮਿਕਾ ਰਹੀ ਹੈਗੀ ਹੈ? ਸਿੱਖ ਜਥੇਬੰਦੀਆਂ ਨੇ ਇਸ ਪੂਰੇ ਮਾਮਲੇ 'ਚ ਕੀ ਕੀਤਾ ਹੈਗਾ? ਬਰਗਾੜੀ ਇਨਸਾਫ ਮੋਰਚਾ ਉੱਥੇ ਕੀ ਕਰ ਰਿਹਾ ਹੈਗਾ? ਕਿਉਂਕਿ ਇਲਜ਼ਾਮ ਉਹਨਾਂ 'ਚ ਵੀ ਬਹੁਤ ਲਗਾਏ ਜਾ ਰਹੇ ਹੈਗੇ। ਇਹਨਾਂ ਇਲਜ਼ਾਮਾਂ ਦੇ ਵਿੱਚ ਸੱਚ ਕੀ ਹੈਗਾ? ਸੱਚ ਸਿਰਫ ਇੰਨਾ ਕਿ ਪੰਥਕ ਵੋਟਾਂ ਇਕੱਠੀਆਂ ਕਰਨੀਆਂ, ਇਨਸਾਫ ਦੇਣਾ ਨਹੀਂ, ਇਲਜ਼ਾਮ ਲਾਈ ਚੱਲੋ ਅਤੇ ਉਲਝਾਈ ਰੱਖੋ, ਮੁੱਦਿਆਂ ਦੀ ਗੱਲ ਹੋਵੇ ਨਾ। ਬ੍ਰੇਕ ਤੋਂ ਵਾਪਸ ਆ ਰਿਹਾ ਕਿ ਬੇਅਦਬੀ ਮੁੱਦੇ 'ਤੇ ਕਿਹੜੀ ਸਿਆਸਤ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ, ਅਤੇ ਇਸ ਸਭ ਦੇ ਵਿਚਾਲੇ ਸਿਆਸਤ ਕਹਿੰਦੀ ਕੀ ਹੈ, ਕੀ ਹੈ ਉਹ ਵੀ ਸੁਣ ਲਈਏ। ਸਰਦਾਰ ਸੁਖਬੀਰ ਸਿੰਘ ਜੀ, ਹਿੰਸਾ ਪਿਛਲਾ ਤੁਸੀਂ 1.5 ਸਾਲ ਕੱਢ ਕੇ ਦੇਖ ਲਓ, ਤਾਂ ਖਾਸ ਕਰਕੇ ਜਿੱਦਣ ਆਹ 27 ਤਰੀਕ ਨੂੰ ਰਿਪੋਰਟ ਪੇਸ਼ ਹੋਈ ਹੈ, ਉਹ ਦਿਨ ਦਾ 3 ਇਹਨਾਂ ਦੇ ਮੂਲ ਮੰਤਰ ਹੈ, ਇਹਨਾਂ ਨੇ ਲਿਆ, ਟੰਗ ਦੂੰਗਾ, ਲਟਕਾ ਦੂੰਗਾ, ਠੋਕ ਦੂੰਗਾ, ਇਹ ਇਹਨਾਂ ਦਾ ਵਿਜ਼ਨ ਹੈ, ਇਹ ਇਹਨਾਂ ਦਾ ਏਜੰਡਾ ਹੈ। ਇਹ ਏਜੰਡਾ ਇਹਨਾਂ ਨੇ ਉਹ ਦਿਨ ਰਾਤ ਨੂੰ 13-14 ਦੀ ਅਕਤੂਬਰ ਦੀ ਰਾਤ ਨੂੰ ਆਪਣੇ DGP ਨੂੰ ਕਿਹਾ, ਉਹਨਾਂ ਨੂੰ ਠੋਕੋ, ਮੈਨੂੰ ਨਹੀਂ ਪਤਾ ਕਿਵੇਂ ਕਰੋਗੇ, ਜਿਹਦਾ ਨਤੀਜਾ ਹੈ ਇੱਥੇ ਲੋਕ ਹੋਏ। ਇਹ ਕਿੰਨਾ ਹੀ ਭੱਜ ਲੈਣ ਸੁਖਬੀਰ ਜੀ, ਬਾਗ ਮਿਲਖਾ ਬਾਗ ਜਵਾਬ ਦੇਣਾ ਪਊਗਾ, ਲੋਕ ਉਸ ਗੱਲ ਤੋਂ ਜਵਾਬ ਮੰਗਣਗੇ। ਸਾਰਾ ਕੁਛ ਤੁਹਾਡੇ ਸਾਹਮਣੇ ਰੱਖ ਦਿਆਂਗੇ, ਔਰ ਇੱਕ ਗੱਲ ਨੂੰ ਸਮਝ ਲਓ ਕਿ ਜਦੋਂ ਕੋਈ ਪਰੂਫ ਦੀ ਲੋੜ ਹੀ ਨਹੀਂ ਰਹਿੰਦੀ, ਜਦੋਂ ਇਹਨਾਂ ਦੇ ਆਪਦੇ ਬੰਦੇ ਕਹੀ ਜਾਂਦੇ ਆ, ਫਿਰ ਦੂਜੀ ਗੱਲ, ਜੇ ਇਹਨਾਂ ਨੂੰ ਕੋਈ ਇਤਰਾਜ਼ ਸੀ, ਇਹਨਾਂ ਦਾ ਆਪਦਾ ਹੀ ਸੀ ਜ਼ੋਰਾ ਸਿੰਘ ਕਮਿਸ਼ਨ, ਜੇ ਇਹਨਾਂ ਨੂੰ ਕੋਈ ਇਤਰਾਜ਼ ਸੀ ਜ਼ੋਰਾ ਸਿੰਘ ਕਮਿਸ਼ਨ ਤੋਂ ਜਾਂ ਸਾਡੇ ਵਾਲੇ ਕਮਿਸ਼ਨ ਤੋਂ ਜਿਹੜਾ ਸਾਡੀ ਸਰਕਾਰ ਨੇ ਬਣਾਇਆ, ਤੇ ਭਾਈ ਆਪਣਾ ਕਾਊਂਟਰ ਪੁਆਇੰਟ ਰੱਖਣ।
ਸਦਨ ਚੋਂ ਕਿਉਂ ਭੱਜੇ? ਜੇ ਸਦਨ ਚੋਂ ਭੱਜੇ ਤੇ ਭਾਈ ਹੁਣ ਆ ਜਾਣ, ਮੈਨੂੰ ਬੁਲਾ ਲੈਣ ਟੀਵੀ ਦੇ ਉੱਤੇ, ਜੇ ਪਰਖ ਚ ਨਾ ਉਡਾ ਦਿਆਂ ਤਾਂ ਮੈਨੂੰ ਕਹਿ ਦਿਓ। ਇੱਕ ਬਹੁਤ ਅਹਿਮ ਗੱਲ ਸਾਹਮਣੇ ਆ ਰਹੀ ਹੈ ਕਿ ਜਦੋਂ ਆਪਣੇ ਕਹਿਣ ਲੱਗ ਪੈਣ ਤਾਂ ਫਿਰ ਸਵਾਲ ਕਿਹਨੂੰ ਕੀਤਾ ਜਾਵੇ? ਹਰਦੀਪ ਸਿੰਘ ਜੀ, ਮੈਂ ਸਵਾਲ ਤੁਹਾਨੂੰ ਕਰਨਾ ਚਾਹੁੰਦਾ, ਸ਼੍ਰੋਮਣੀ ਕਮੇਟੀ ਦੇ ਸਾਬਕਾ ਪ੍ਰਧਾਨ, ਹੁਣ ਸਾਬਕਾ ਨੇ ਉਹ ਅਵਤਾਰ ਸਿੰਘ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਹੈਗਾ, ਉਸ ਨੂੰ ਕਿਸ ਨਜ਼ਰੀਏ ਨਾਲ ਸਮਝਾਂ ਮੈਂ? ਮੈਂ ਇੱਕ ਪੱਖ ਤਾਂ ਉਹਦਾ ਇਹ ਦੇਖਦਾ ਕਿ 100 ਚੂਹੇ ਖਾ ਕੇ ਬਿੱਲੀ ਚੱਲੀ ਹੱਜ ਨੂੰ, ਉਹ ਅੱਜ ਉਹਨਾਂ ਨੂੰ ਕਿੱਥੋਂ ਜਾਗ ਖੁੱਲੀ ਹੈ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ। ਹਾਂ, ਉਹਨਾਂ ਨੇ ਉਹ ਸੱਚ ਉਜਾਗਰ ਕਰਤਾ ਵੀ ਜਿਹੜਾ 15 ਸਾਲ ਤੋਂ ਅਸੀਂ ਕਹਿੰਦੇ ਆ ਰਹੇ ਹਾਂ, ਅਸੀਂ ਸਪਸ਼ਟ ਕਹਿੰਦੇ ਆ ਰਹੇ ਹਾਂ ਕਿ ਸ਼੍ਰੋਮਣੀ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਸਕੱਤਰੇਤ, ਇਹ ਦੋਹਾਂ ਨੂੰ ਜਿਹੜਾ ਹੈ ਅਕਾਲੀ ਦਲ ਚਲਾਉਂਦਾ ਪਿਆ, ਇੱਕ ਪਰਿਵਾਰ ਚਲਾਉਂਦਾ ਪਿਆ। ਉਹ ਗੱਲ ਦੀ ਅੱਜ ਤਸਦੀਕ ਕੀਤੀ ਹੈ ਅਵਤਾਰ ਸਿੰਘ ਮੱਕੜ ਨੇ, ਪਰ ਐਟ ਦਾ ਸੇਮ ਟਾਈਮ ਇਹ ਵੀ ਵੇਖੋ ਕਿ ਪਿਛਲਾ 10 ਸਾਲ ਦਾ ਜਿਹੜਾ ਟਾਈਮ ਹੈ ਉਹ ਵਰਸ ਹੈਗਾ ਸਿੱਖ ਕੌਮ ਵਾਸਤੇ, ਇਸ ਤੋਂ ਮਾੜਾ ਸਮਾਂ ਨਹੀਂ। ਪਿਛਲਾ ਜੋ ਲੋਐਸਟ ਲੈਵਲ ਹੈਗਾ ਐਸ ਜੀ ਪੀ ਸੀ ਦਾ, ਇਸ ਦੌਰਾਨ 'ਚ ਇਕੱਲੀ ਇੱਕ ਇਹ ਘਟਨਾ ਨਹੀਂ, ਬੇਅੰਤ ਜੋ ਸਿੱਖੀ ਦਾ ਕਾਣ ਹੋਇਆ, ਸਾਡੀ ਫਿਲਾਸਫੀ, ਸਾਡਾ ਕਲਚਰ, ਹਿਸਟਰੀ, ਆਈਡੈਂਟੀ, ਸਭ ਕੁਛ ਤਬਾਹ ਕਰਤਾ। ਉਹ ਇੰਸਟੀਟਿਊਸ਼ਨ ਸ਼੍ਰੀ ਅਕਾਲ ਤਖਤ ਸਾਹਿਬ, ਐਸ ਜੀ ਪੀ ਸੀ, ਇੱਕ ਬਰਬਾਦ ਹੋਈਆਂ ਨੇ ਇਸ ਦੌਰਾਨ 'ਚ। ਮਾਫ ਕਰਨਾ, ਉਹਨਾਂ ਘਟਨਾਵਾਂ ਦੇ ਬਾਰੇ ਵੀ ਤਾਂ ਸਰਦਾਰ ਅਵਤਾਰ ਸਿੰਘ ਹੋਰੀ ਦੱਸਣ। ਥੋੜ੍ਹਾ ਜਿਹਾ ਰੋਕ ਰਿਹਾ ਹਰਦੀਪ ਸਿੰਘ ਜੀ, ਕੀ ਅਵਤਾਰ ਸਿੰਘ ਹੁਣ ਸੱਚ ਬੋਲਦੇ ਪਏ? ਇਸ ਦੀ ਕੀ ਗਰੰਟੀ ਹੈ? ਇਸ ਦੇਖੋ ਕੀ ਸੱਚ ਬੋਲਦੇ ਨਹੀਂ, ਦੇਖੋ ਗਰੰਟੀ ਵਾਲੀ ਤਾਂ ਨਹੀਂ ਕਹੀ ਜਾ ਸਕਦੀ। ਜਿੱਦਾਂ ਭਾਈ ਗੁਰਮੁਖ ਸਿੰਘ ਦੀ ਗੱਲ ਕਹਿ ਲਓ, ਉਹ ਪਹਿਲਾਂ ਕੀ ਗੱਲ ਕੀਤੀ, ਮਗਰੋਂ ਕੀ, ਅੱਜ ਕਿੱਥੇ ਖਲੋਤੇ ਨੇ। ਇਹ ਗੱਲ ਕੀ ਹੈ, ਜੇ ਤੇ ਟੁਕੜਾਂ ਦੇ ਉੱਤੇ ਧਿਆਨ ਰੱਖ ਕੇ ਗੱਲ ਕਰਨੀ ਹੈ ਫਿਰ ਨਤੀਜੇ ਕੁਛ ਵੀ ਆ ਸਕਦੇ ਨੇ, ਅੱਜ ਕਿਤੇ ਹੋ ਸਕਦੇ ਨੇ, ਕੱਲ੍ਹ ਕਿਤੇ ਹੋ ਸਕਦੇ ਨੇ। ਪਰ ਆਹ ਜਿਹੜੀ ਗੱਲ ਅੱਜ ਕਹੀ ਹੈ, ਇਹ ਜੇ ਗਲਤ ਹੈ ਤੇ ਆਪਣਾ ਸੁਖਬੀਰ ਸਿੰਘ ਇਸ ਨੂੰ ਚੈਲੰਜ ਕਰਨ ਕਿ ਮੱਕੜ ਨੇ ਕੀ ਕਿਹਾ। ਔਰ ਇਹ ਗੱਲ ਲੁਕੇ ਲਫ਼ਜ਼ਾਂ, ਲੁਕੇ ਰੂਪ ਦੇ ਵਿੱਚ ਬਹੁਤੇ ਅਕਾਲੀ, ਸਾਰੇ ਅਕਾਲੀ ਮੈਂ ਤਾਂ ਕਹਾਂ, ਜਿਸ ਨੂੰ ਮਰਜ਼ੀ, ਜਿਹਨੂੰ ਇਕੱਲੇ ਨੂੰ ਕਰਕੇ ਪੁੱਛ ਲਓ, ਸਾਰੇ ਇਸ ਗੱਲ ਨੂੰ ਮੰਨਦੇ ਨੇ, ਸਹਿਮਤ। ਸਾਰੇ ਅਕਾਲੀ, ਬਹੁਤੇ ਅਕਾਲੀ ਜਾਂ ਟਕਸਾਲੀ ਬਸਰ ਮੌਜੂਦਾ ਅਕਾਲੀ? ਨਹੀਂ ਨਹੀਂ, ਜਿੰਨੇ ਵੀ ਅਕਾਲੀ ਨੇ, ਭਾਵੇਂ ਮੈਂ ਤਾਂ ਕਹਾਂ ਕਿ ਉਹ ਭਾਵੇਂ ਆਪਣੇ ਲਾਲਚਾ ਖਾਤਰ ਵੜੇ ਨੇ ਪਾਰਟੀਆਂ ਦੇ ਵਿੱਚ, ਉਹ ਰਾਜਨੀਤੀ ਉਹਨਾਂ ਦਾ ਧੰਦਾ, ਇੱਕ ਪੇਸ਼ਾ ਹੈ ਭਾਵੇਂ ਉਹਨਾਂ ਦਾ, ਪਰ ਇਸ ਗੱਲ ਨੂੰ ਜੇ ਉਹਨਾਂ ਦੀ ਨਬਜ਼ ਨੂੰ ਤੁਸੀਂ ਇਕੱਲਿਆਂ ਜਿਹੜਾ ਹੈ ਨਾਪ ਲਓ, ਪੁੱਛ ਲਓ, ਤੇ ਉਹ ਇਸ ਗੱਲ ਦੇ ਉੱਤੇ ਸਹਿਮਤ ਨੇ ਕਿ ਰਾਜਨੀਤੀ ਵਿੱਚ ਕੁਛ ਵੀ ਕੀਤਾ ਜਾ ਸਕਦਾ, ਲੇਕਿਨ ਸਿੱਖੀ ਦਾ ਬੇੜਾ ਗਰਕ ਕਰਨਾ ਜਿਹੜਾ, ਇਹ ਬਹੁਤ ਹੀ ਦੁਖਦਾਈ ਹੈ, ਬਹੁਤ ਦੁਖਦਾਈ ਹੈ। ਅਮਰਜੀਤ ਸਿੰਘ ਧਾਰਨੀ, ਅਵਤਾਰ ਸਿੰਘ ਮੱਕੜ ਦੇ ਬਿਆਨ ਨੂੰ ਕਿਸ ਤਰੀਕੇ ਨਾਲ ਦੇਖਦੇ, ਅਕਾਲੀ ਦਲ ਕੰਡੈਮ ਕਰਦਾ? ਦੇਖੋ ਬਿਲਕੁਲ, ਉਹ ਜਿਹੜਾ ਉਹਨਾਂ ਦਾ ਬਿਆਨ ਹੈ, ਬੜਾ ਹੀ ਪਤਾ ਨਹੀਂ ਉਹ ਕਿਸ ਕੰਟੈਕਸਟ ਦੇ ਵਿੱਚ ਦਿੱਤਾ ਗਿਆ, ਕੀ ਉਹਨਾਂ ਦੇ ਪਿੱਛੇ ਮਨਸ਼ਾ ਹੈਗੀ ਆ, ਕੀ ਕਿਹੜੀਆਂ ਤਾਕਤਾਂ ਹੈਗੀਆਂ, ਇਹਦੇ ਬਾਰੇ ਮੈਂ ਹਾਲੇ ਕੋਈ ਕਮੈਂਟ ਨਹੀਂ ਕਰਦਾ। ਇਹ ਗੱਲਾਂ ਕਹਿੰਦੇ ਤੁਸੀਂ ਜਾਜਦੇ ਨਹੀਂ ਤਾਰਨੀ ਸਾਹਿਬ? ਨਹੀਂ ਨਹੀਂ, ਬਿਲਕੁਲ, ਜੇ ਮਨਸ਼ਾ ਤਾਕਤਾ ਤੁਹਾਨੂੰ ਪਤਾ ਕਰ ਲਓ ਨਾ, ਮੱਕੜ ਸਾਹਿਬ ਦੇ ਪਿੱਛੇ ਕਿਹੜੀ ਮਨਸ਼ਾ? ਬਿਲਕੁਲ ਬਿਲਕੁਲ, ਇਹ ਤਾਂ ਤਾਕਤਾਂ, ਦੇਖੋ ਇਹ ਪਾਰਟੀ ਦੀ ਅੰਦਰ ਕਾਂਗਰਸ ਦੀ ਤਾਕਤ ਨਹੀਂ ਹੈਗੀ ਪਿੱਛੇ, ਕੁਝ ਵੀ ਨਹੀਂ ਕਿਹਾ ਜਾ ਸਕਦਾ। ਹਾਂ, ਇਹਦੇ ਬਾਰੇ ਕੀ ਕਿਹਾ ਜਾ ਸਕਦਾ, ਤੁਹਾਡੇ ਸਾਹਮਣੇ ਹੀ ਹੈ। ਪਰ ਹਾਂ, ਜੇ ਅੱਜ ਇਹ ਗੱਲ ਕਰਦੇ ਆ ਕਿ ਜੀ ਉਹ ਗੁਰਮੁਖ ਸਿੰਘ ਦਾ ਬਿਆਨ ਜਾਂ ਹਿੰਮਤ ਸਿੰਘ ਦਾ ਬਿਆਨ ਜਾਂ ਮਿਸਟਰ ਜਲਾਲਪੁਰ ਦਾ ਬਿਆਨ, ਉਹਨਾਂ ਦੀ ਗੱਲ ਕਰਦੇ ਹਾਂ, ਤਾਂ ਇਸ ਪਿਛਲੇ ਜਿੰਨੇ ਟਾਈਮ ਦੇ ਵਿੱਚ ਇਹ ਪ੍ਰਧਾਨ ਰਹੇ, ਇਹਨਾਂ ਦੇ ਹੁੰਦੇ ਹੀ ਸਾਰਾ ਕੁਛ ਹੁੰਦਾ ਰਿਹਾ। ਸੋ ਇਹਨਾਂ ਦਾ ਬਿਆਨ ਹੈ ਜਿਹੜਾ, ਉਹ ਕਿੰਨੀ ਕੁ ਮਹੱਤਤਾ ਰੱਖਦਾ, ਇਹ ਸਭ ਦੇ ਸਾਹਮਣੇ ਹੈਗਾ। ਔਰ ਉਹਨਾਂ ਨੇ ਜਿਹੜਾ ਇਹ ਬਿਆਨ ਵੀ ਦਿੱਤਾ ਹੈ, ਅਵਤਾਰ ਸਿੰਘ ਦਾ ਬਿਆਨ ਮਹੱਤਤਾ ਨਹੀਂ ਰੱਖਦਾ, ਮਹੱਤਤਾ ਨਹੀਂ ਰੱਖਦਾ ਅਵਤਾਰ ਸਿੰਘ? ਨਹੀਂ ਨਹੀਂ, ਬਿਲਕੁਲ, ਦੇਖੋ ਜਿਹੜੇ ਬਾਕੀ ਟਕਸਾਲੀ ਬੋਲਦੇ ਪਏ, ਮਹੱਤਤਾ ਨਹੀਂ ਰੱਖਦੀ? ਨਹੀਂ ਨਹੀਂ, ਜਿਹੜੇ ਬਾਕੀ ਟਕਸਾਲੀ ਅਸਤੀਫੇ ਦੇ ਰਹੇ ਉਹ ਮਹੱਤਤਾ ਨਹੀਂ ਰੱਖਦਾ? ਦੇਖੋ ਪਾਰਟੀਆਂ ਦੇ ਵਿੱਚ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਪਾਰਟੀ ਦੇ ਵਿੱਚ, ਆਪਣਾ ਪੁਆਇੰਟ ਆਫ ਵਿਊ ਹੈ। ਦੇਖੋ ਜਿਹੜੀ ਐਗਜ਼ੀਕਿਊਟਿਵ ਕਮੇਟੀ ਹੈਗੀ ਹੈ, 6 ਮੈਂਬਰੀ ਕਮੇਟੀ ਹੈਗੀ ਹੈ, ਇਹ ਉਹਦੇ ਮੈਂਬਰ ਹੈਗੇ ਆ, ਬਾਕੀ ਵੀ ਮੈਂਬਰ ਹੈਗੇ ਆ, ਉਹ ਆਪਣਾ ਪੁਆਇੰਟ ਆਫ ਵਿਊ ਰੱਖਦੇ ਆ। ਦੇਖੋ ਪੁਆਇੰਟ ਆਫ ਵਿਊ ਲੱਗਦਾ ਪਿਆ ਅਵਤਾਰ ਸਿੰਘ ਜੀ, ਬਿਲਕੁਲ ਬਿਲਕੁਲ, ਬਹੁਤ ਹਲਕੇ ਚ ਲੈ ਰਹੇ ਤੁਸੀਂ ਅਵਤਾਰ ਸਿੰਘ ਨੂੰ, ਬਿਲਕੁਲ ਜ਼ਰੂਰੀ ਨਹੀਂ ਇਸ ਨੂੰ ਤਵੱਜੋ ਦਿੱਤੀ ਜਾਵੇ, ਅਸੀਂ ਇਹ ਵੀ ਗੱਲ ਕਰ ਲਈ, ਤਵੱਜੋ ਦੇਣ ਵਾਲੀ ਤੁਸੀਂ ਹਰਦੀਪ ਸਿੰਘ ਜੀ, ਮੈਂ ਇਹ ਕਹਿਣਾ ਚਾਹੁੰਦਾ, ਤਵੱਜੋ ਵਾਲੀ ਬੰਦੀ ਨਹੀਂ, ਨਹੀਂ ਤਵੱਜੋ ਦੀ ਬਕਾਇਦਾ ਬਣਦੀ ਹੈ। ਮੈਂ ਤਾਂ ਇੱਕ ਹੋਰ ਗੱਲ ਵੀ ਕਹਿਣੀ ਚਾਹੁੰਦਾ ਕਿ ਜੋ ਅੱਜ ਸਰਦਾਰ ਮੱਕੜ ਨੇ ਕਿਹਾ ਹੈ, ਉਹ ਲੋਕ ਤੇ ਪਹਿਲਾਂ ਜਾਣਦੇ ਨੇ ਕਿ ਇਹ ਕੁਛ ਹੁੰਦਾ ਹੈ, ਇਹ ਇਸ ਨੂੰ ਅਸੀਂ ਕਿੰਨੀ ਕੁ ਵਾਰ ਜਿਹੜਾ ਹੈਗਾ ਡਿਸਕਸ ਕਰ ਚੁੱਕੇ ਹਾਂ। ਔਰ ਇੱਕ ਮੈਂ ਗੱਲ ਕਹਾਂ ਕਿ ਰਾਜਨੀਤੀ ਦੇ ਵਿੱਚ, ਇਸ ਸਾਰੇ ਮਾਹੌਲ ਦੇ ਵਿੱਚ, ਕਾਨੂੰਨੀ ਪਹਿਲੂਆਂ ਦੇ ਪੱਖ ਤੋਂ ਕੋਈ ਚੀਜ਼ ਜਿਹੜੀ ਹੈਗੀ ਹੈ ਉਹ ਨਿਖੜ ਕੇ ਸਾਹਮਣੇ ਆਵੇ ਭਾਵੇਂ ਨਾ ਆਵੇ, ਕੋਈ ਚੀਜ਼ ਦੱਬ ਜਾਵੇ, ਪਰ ਇੱਕ ਗੱਲ ਮੈਂ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਹਰ ਇੱਕ ਸਿੱਖ ਇਹ ਸਮਝਦਾ ਪਿਆ, ਅੱਜ ਦੇ ਦਿਨ ਉਹ ਮਹਿਸੂਸ ਕਰਦਾ, ਉਸ ਨੂੰ ਕਲੀਅਰ ਹੈ ਇਹ ਚੀਜ਼ ਕਿ ਰਾਜਨੀਤੀ ਦੇ ਲਈ ਜਿਹੜਾ ਹੈਗਾ ਧਰਮ ਨੂੰ ਬੁਰੀ ਤਰ੍ਹਾਂ ਵਰਤਿਆ ਗਿਆ, ਵਰਤਿਆ ਜਾ ਰਿਹਾ, ਲੇਕਿਨ ਹੁਣ ਜਿਹੜਾ ਹੈਗਾ ਲੋਕ ਇਸ ਨੂੰ ਬਿਲਕੁਲ
ਮਤਲਬ ਸਪਸ਼ਟ ਰੂਪ ਵਿੱਚ ਸਮਝ ਚੁੱਕੇ ਨੇ। ਸਰ ਜੀ ਸੰਸਾਰ 'ਚ ਰਾਜਨੀਤੀ ਧਰਮ ਨੂੰ ਵਰਤਦੀ ਪਈ ਆ, ਤੁਸੀਂ ਵੀ ਉਸੇ ਤੇ ਚੱਲਦੇ ਪਏ ਹੋ। ਇਸੇ ਗੱਲ ਅਸਲ ਮੁੱਦਿਆਂ ਦੀ ਗੱਲ ਨਾ ਹੋਵੇ, ਕੋਈ ਚਰਚਾ ਨਾ ਹੋਵੇ, ਸਿਰਫ ਚਰਚਾ ਇੱਕੋ ਹੀ ਚੱਲਦੀ ਰਹੇ ਤੇ ਤੁਸੀਂ ਇਨਸਾਫ ਦਵੋ ਨਾ, ਸਿਰਫ ਇਲਜ਼ਾਮ ਤਰਾਸੀਆਂ ਕਰਦੇ ਰਹੋ। ਇਸੇ ਗੱਲ ਦਾ ਮੈਂ ਜਵਾਬ ਦੇਣਾ ਚਾਹੁੰਦਾ, ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਮੇਰੀ ਗੱਲ ਸੁਣ ਲਿਓ। ਅਕਾਲੀ ਦਲ ਨੇ ਧਰਮ ਨੂੰ ਵਰਤਿਆ, ਸਾਰੇ ਜਾਣਦੇ ਨੇ, ਪੂਰਾ ਪੰਜਾਬ ਜਾਣਦਾ। ਸਿੱਖ ਪੰਥ ਦੀਆਂ ਜਿਹੜੀਆਂ ਸਿਰਮੌਰ ਸੰਸਥਾਵਾਂ ਸਦਾ ਅਕਾਲ ਤਖਤ ਸਾਹਿਬ ਅਤੇ ਐਸ ਜੀ ਪੀ ਸੀ, ਇਹਨਾਂ ਨੇ ਆਪਦੇ ਕਬਜ਼ੇ 'ਚ ਕੀਤੀ, ਪਰਿਵਾਰ ਦੇ ਕਬਜ਼ੇ ਵਿੱਚ ਹੈਗੀ ਹੈ, ਸਾਰੇ ਜਾਣਦੇ ਨੇ। ਹਰਦੀਪ ਸਿੰਘ ਜੀ ਵੀ ਜਾਣਦੇ ਨੇ ਕਿ ਕਿਵੇਂ ਲਿਫਾਫੇ 'ਚੋਂ ਪ੍ਰਧਾਨ ਨਿਕਲਦੇ ਨੇ। ਲੇਕਿਨ ਜੋ ਇਹਨਾਂ ਨੇ ਬਜਰ ਗਲਤੀ ਜਿਹੜੀ ਕੀਤੀ ਹੈ ਨਾ ਜੀ, ਇਹ ਬੇਅਦਬੀਆਂ ਵਾਲੀ, ਗੁਰੂ ਮਹਾਰਾਜ ਦੇ ਅੰਗਾਂ ਦੇ ਵਾਲੇ, ਇਹ ਬਹੁਤ ਵੱਡਾ ਗੁਨਾਹ ਸੀਗਾ। ਇਹਨਾਂ ਵਾਸਤੇ ਲੋਕਾਂ ਨੇ ਮਾਫ਼ ਨਹੀਂ ਕਰਨਾ ਇਹਨਾਂ ਨੂੰ। ਜਿੱਥੋਂ ਤੱਕ ਤੁਸੀਂ ਸਾਡੀ ਗੱਲ ਦੀ ਕਰਦੇ ਹੋ, ਪਾਰਟੀ ਦੀ ਗੱਲ ਕਰਦੇ ਹੋ, ਕਾਂਗਰਸ ਪਾਰਟੀ ਦੀ ਗੱਲ ਕਰਦੇ ਹੋ, ਜਿਹੜਾ ਇਹ ਇਤਿਹਾਸਕ ਸਤਰ ਹੋਇਆ ਸਦਨ ਦਾ ਹੁਣ, ਜਿੱਥੇ ਡਿਬੇਟ ਹੋਈ ਹੈ ਜੱਸੀ ਰਣਜੀਤ ਸਿੰਘ ਕਮਿਸ਼ਨ ਦੀ ਰਿਪੋਰਟ 'ਤੇ, ਮੈਂ ਨਹੀਂ ਸਮਝਦਾ ਉੱਥੇ ਕਿਸੇ ਵੀ ਐੱਮ ਐੱਲ ਏ ਨੇ, ਚਾਹੇ ਉਹ ਆਮ ਆਦਮੀ ਪਾਰਟੀ ਦਾ ਹੋਵੇ, ਚਾਹੇ ਉਹ ਕਾਂਗਰਸ ਦਾ ਹੋਵੇ, ਜਾਂ ਕੋਈ ਮੰਤਰੀ ਹੋਵੇ, ਉਹਨਾਂ ਨੇ ਕੋਈ ਪੋਲੀਟਿਕਸ ਦੀ ਗੱਲ ਕੀਤੀ ਹੋਵੇ, ਸਾਰਿਆਂ ਨੇ ਆਪਣੇ ਪਾਰਟੀ ਲਾਈਨ ਤੋਂ ਉੱਤੇ ਉੱਠ ਕੇ ਪੰਜਾਬ ਦੇ ਲੋਕਾਂ ਦੇ, ਇਕੱਲੇ ਦੇ ਨਹੀਂ, ਪੂਰੇ ਵਿਸ਼ਵ ਦੇ ਸਿੱਖਾਂ ਦੀਆਂ ਅਤੇ ਗੁਰੂ ਨਾਨਕ ਦੇਵ ਜੀ ਨੂੰ ਮੰਨਣ ਵਾਲਿਆਂ ਦੀਆਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਿਆਂ ਦੀਆਂ ਭਾਵਨਾਵਾਂ ਦੀ ਗੱਲ ਕਰਦੇ ਹੋਏ ਵਾਰ ਵਾਰ ਖੁਦ ਆਪਦੇ ਚੀਫ ਮਿਨਿਸਟਰ ਨੂੰ ਕਿਹਾ ਕਿ ਮੁੱਖ ਮੰਤਰੀ ਜੀ, ਇਹ ਤੁਸੀਂ ਜਿਹੜਾ ਵੇਲਾ ਇਹ ਖਿਝਾ ਨਹੀਂ ਸਕਦੇ, ਹੁਣ ਜਿਹੜੇ ਲੋਕ ਜ਼ਿੰਮੇਵਾਰ ਨੇ ਇਹਨਾਂ ਬੇਅਦਬੀਆਂ ਦੇ, ਉਹਨਾਂ ਨੂੰ ਸਜ਼ਾ ਦੇਣੀਆਂ ਪੈਣਗੀਆਂ। ਇਤਿਹਾਸਕ ਕੀ ਸੀਗਾ, ਇਤਿਹਾਸਕ ਸਦਨ ਕੀ ਇਤਿਹਾਸਕ ਹੋ ਗਿਆ ਕਿ ਇੱਥੇ ਜੋ ਇਸ ਤੋਂ ਬੜਾ ਇਤਿਹਾਸ ਕੀ ਹੋ ਸਕਦਾ ਜੀ, ਕੀ ਇਤਿਹਾਸਕ ਹੋਇਆ, ਤੁਸੀਂ ਇਹਨਾਂ ਇਤਿਹਾਸਕ ਨਹੀਂ ਮੰਨਦੇ ਕਿ ਐਡਾ ਵੱਡਾ ਜਿਹੜਾ ਗੁਨਾਹ ਪੰਜਾਬ ਦੇ ਵਿੱਚ ਪਹਿਲਾਂ ਕਦੇ ਨਹੀਂ ਸੀ ਹੋਇਆ ਇਹ, ਅਤੇ ਉਸ ਪਾਰਟੀ 'ਤੇ ਇਲਜ਼ਾਮ ਆ ਰਿਹਾ ਜਿਹੜੇ ਸਿੱਖ ਪੰਥ ਦੇ ਨੁਮਾਇੰਦੇ ਸਮਝਦੇ ਨੇ ਆਪਣੇ ਆਪ ਨੂੰ, ਉਹਨਾਂ 'ਤੇ ਇਲਜ਼ਾਮ ਆ ਰਿਹਾ, ਉਹਨਾਂ 'ਤੇ ਇਲਜ਼ਾਮ ਆਇਆ, ਅਤੇ ਉਸ ਜਿਹੜੇ ਨੁਮਾਇੰਦੇ ਸੋ ਕਾਲ ਸਿੱਖ ਪੰਥ ਦੇ, ਉਹ ਸਦਨ ਦੇ ਵਿੱਚੋਂ ਭੱਜ ਗਏ, ਪਿੱਠ ਦਿਖਾਈ ਉਹਨਾਂ ਨੇ, ਉਹ ਖੜ੍ਹੇ ਨੇ ਉੱਥੇ, ਸੱਚ ਦਾ ਸਾਹਮਣਾ ਨਹੀਂ ਕਰ ਸਕੇ। ਮੈਂ ਅੱਜ ਧੰਨਵਾਦ ਕਰਦਾ ਮੈਂ ਆਮ ਆਦਮੀ ਪਾਰਟੀ ਦਾ। ਇਤਿਹਾਸਕ ਸ਼ਬਦ ਸਮਝਾ ਦਿਓ ਤੁਸੀਂ, ਇਤਿਹਾਸਕ ਸ਼ਬਦ ਵਾਰ ਵਾਰ ਹੁਣ ਵੀ ਇਤਿਹਾਸਕ ਨਹੀਂ ਸਮਝਦੇ ਇਹਨੂੰ, ਕੀ ਇਤਿਹਾਸਕ ਹੋਇਆ, ਇੱਕ ਚੀਜ਼ ਦਾ ਦੱਸੋ ਜਿਹੜੀ ਇਤਿਹਾਸ ਦੇ ਵਿੱਚ ਦਰਜ ਹੋ ਜਾਵੇਗੀ, ਉਹ ਦੱਸੋ ਮੈਨੂੰ। ਸਭ ਤੋਂ ਵੱਡੀਆਂ ਘਟਨਾਵਾਂ ਜਿਹੜੀਆਂ ਹੋਈਆਂ, ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਬੇਅਦਬੀ ਹੋਈ, ਕਤਲ ਹੋਏ, ਅਤੇ ਉਸ ਪਾਰਟੀ 'ਤੇ ਇਲਜ਼ਾਮ ਆਉਣਾ ਜਿਹੜੀ ਸਿੱਖ ਪੰਥ ਦੀ ਨੁਮਾਇੰਦਗੀ ਕਰਦੀ ਹੈ, ਅਤੇ ਜਦੋਂ ਉਸ ਦੀ ਰਿਪੋਰਟ 'ਤੇ ਕਿ ਸੱਚ ਦੇ ਕੌਣ ਕਰਾਉਣ ਵਾਲਾ ਸੀਗਾ, ਉਸ ਦੇ ਅਸੈਂਬਲੀ ਦੇ ਵਿੱਚ ਸਦਨ ਦੇ ਵਿੱਚ ਡਿਬੇਟ ਹੋ ਰਹੀ ਵੇ, 8 ਘੰਟੇ ਡਿਬੇਟ ਚੱਲੇ, ਇਸ ਤੋਂ ਵੱਡਾ ਇਤਿਹਾਸਕ ਦਿਨ ਹੋਰ ਕੀ ਹੋ ਸਕਦਾ ਹੈ? ਜਸੇ ਸਿੰਘ ਮੈਂ ਉਹਨਾਂ ਨੂੰ ਤੁਹਾਡਾ ਕੌਣ ਕਰੇ, ਹਰਦੀਪ ਸਿੰਘ ਮੈਂ ਤੁਹਾਡਾ ਦੇਖ ਲੈਂਦਾ, ਹਰਦੀਪ ਸਿੰਘ ਉਹ ਇਤਿਹਾਸਕ ਕੀ ਹੋਇਆ, ਉਹ ਪਿੱਠ ਇਤਿਹਾਸਕ ਕੀ ਹੋਇਆ, ਮੈਂ ਇੱਕ ਮਿੰਟ ਲੱਗ ਲੈਂਦਾ, ਇਸ ਗੱਲ ਨੂੰ ਟੈਕ ਲੈ ਲੈ, ਮੈਂ ਲੈ ਲੈ ਡੇਟ, ਤੁਸੀਂ ਬਾਰ ਬਾਰ ਇਤਿਹਾਸਕ ਕਹਿ ਰਹੇ ਹੋ, ਫਿਰ ਹਾਂ ਮੈਂ ਸਮਝ ਲਵਾਂ, ਮੈਂ ਸਮਝ ਲਵਾਂ ਨਾ, ਮੈਨੂੰ ਵੀ ਸਮਝ ਆ ਜਾਵੇ ਇਤਿਹਾਸਕ ਕੀ ਹੋਇਆ। ਮੈਂ ਸਮਝਦਾ ਇਤਿਹਾਸਕ ਇਸ ਪੱਖ ਤੋਂ ਹੈ ਕਿ ਇੱਕ ਧਿਰ ਜਿਹੜੀ ਹਮੇਸ਼ਾ ਅਕਾਲੀ ਦਲ ਦੇ ਨਿਸ਼ਾਨੇ 'ਤੇ ਰਹਿੰਦੀ ਆਈ ਹੈ, ਅੱਜ ਜਿਹੜੀ ਧਿਰ ਹਮੇਸ਼ਾ ਆਪਣੇ ਨੂੰ ਪੰਥਕ ਕਹਾਉਂਦੀ ਆਈ ਹੈ, ਉਹ ਗੈਰ ਪੰਥਕ ਸਾਬਤ ਹੋ ਗਈ, ਇਹ ਇਤਿਹਾਸਿਕ ਦਿਨ ਮੈਂ ਕਹਿ ਮੰਨ ਸਕਦਾ ਇੱਕ। ਪਰ ਮੈਂ ਇੱਕ ਗੱਲ ਹੈ, ਇਹਦੇ 'ਚ ਕੋਈ ਦੌਰ, ਮੈਂ ਕਿਸੇ ਨੂੰ ਛੋਟ ਨਹੀਂ ਦੇਣੀ ਚਾਹੁੰਦਾ, ਜਦ ਤਾਈਂ ਜੇ ਇਨਸਾਫ ਮੈਨੂੰ ਦੱਸੋ, 78 ਦਾ ਇਨਸਾਫ ਮਿਲਿਆ, 84 ਦਾ ਇਨਸਾਫ ਮਿਲਿਆ, ਨਵੰਬਰ 84 ਦਾ ਮਿਲਿਆ, ਗੁਰੂ ਗ੍ਰੰਥ ਸਾਹਿਬ ਦੀ ਜੋ ਬੇਅਦਬੀ ਹੋਈ ਆਪਣਾ ਜੇ ਪਨਿਆਰਾਂ ਵਾਲਾ, ਅੱਜ ਇਨਸਾਫ ਮਿਲਿਆ, ਅੱਜ ਦਾ ਇਨਸਾਫ ਨਹੀਂ ਮਿਲਿਆ, ਗੱਲ ਤਾਂ ਕੀ ਹੈ, ਸਿੱਖ ਕਿੱਥੇ ਖਲੋਤੇ ਨੇ? ਰਾਜਨੀਤੀ ਕਰਨ ਦੀ ਮੈਂ ਕਿਸੇ ਨੂੰ ਛੋਟ ਨਹੀਂ ਦਿੰਦਾ, ਭਾਵੇਂ ਕਾਂਗਰਸ ਵੀ ਜੇ ਕਹੀ ਹੈ ਵੀ ਜੇ ਰਾਜਨੀਤੀ ਕਰਦੀ ਹੋਵੇ, ਪਰ ਮੈਂ ਅਸੀਂ ਮੁੱਦਤਾਂ ਤੋਂ ਇਹ ਲਈ ਗੱਲ ਕਹਿੰਦੇ ਆ ਰਹੇ ਹਾਂ ਕਿ ਜਿਹੜਾ ਤੁਸੀਂ ਰਾਹ ਖੋਲ੍ਹਦੇ ਪਏ ਹੋ, ਇਹ ਤੁਹਾਨੂੰ ਤੰਗੀਆਂ ਦੇਗਾ ਅੱਗੇ ਜਦੋਂ ਦੂਜੀਆਂ ਧਿਰਾਂ ਇਸ ਨੂੰ ਵਰਤਣ ਲੱਗਣਗੀਆਂ। ਇਹਦੇ ਲਈ ਵੀ ਅਕਾਲੀ ਦਲ ਦਾ ਵੱਡਾ ਕਸੂਰ ਹੈ, ਉਸਨੇ ਪਿਛੋਕੜ 'ਚ ਗਲਤੀਆਂ ਕੀਤੀਆਂ ਨੇ, ਆਉਂਦੇ ਸਮੇਂ 'ਚ ਹੋਰਾਂ ਵਾਸਤੇ ਰਾਹ ਖੋਲ੍ਹੇ ਰਾਜ। ਜਸੇ ਸਿੰਘ ਮੈਂ ਤੁਹਾਡਾ ਟੇਕ ਲੈਣਾ, ਫਿਰ ਮੈਂ ਬ੍ਰੇਕ ਲੈਣੀ ਆ। ਇਤਿਹਾਸਕ ਕੀ ਹੋਇਆ ਸਦਨ ਦੇ ਵਿੱਚ? ਦੇਖੋ, ਇਤਿਹਾਸਕ ਤਾਂ ਸਿਰਫ ਇਹ ਸੀਗਾ ਕਿ ਜਿਹੜੀ ਪੋਲ ਖੁੱਲ੍ਹੀ ਅਕਾਲੀ ਦਲ ਦੀ ਇਸ ਪ੍ਰੈਜ਼ੈਂਟ ਸਰਪ੍ਰਸਤੀ ਦੇ ਅੰਡਰ। ਦੇਖੋ, ਮੈਂ ਅਕਾਲੀ ਦਲ ਦੇ ਮੈਂ ਸਾਰੇ ਨੁਮਾਇੰਦਿਆਂ ਦੇ ਖਿਲਾਫ ਬੋਲਣਾ ਮੈਨੂੰ ਚੰਗਾ ਵੀ ਲੱਗਦਾ, ਕਿਉਂਕਿ ਜਦੋਂ ਇਹਨਾਂ ਦਾ ਇਤਿਹਾਸ ਦੇਖੋ, ਅਤੇ ਜਿਵੇਂ ਮੈਂ ਪਹਿਲਾਂ ਵੀ ਕਿਹਾ ਕਿ ਵੀ ਮੈਂ ਇੱਕ ਛੋਟਾ ਲੇਖ ਪੜ੍ਹਿਆ ਸੀ ਇੱਕ ਵਾਰੀ ਕਿ 1925 'ਚ ਅਕਾਲੀ ਦਲ ਨੇ ਜਦੋਂ ਪਹਿਲੀ ਅਖਬਾਰ ਕੱਢੀ ਸੀਗੀ, ਅਤੇ ਇਹਨਾਂ ਨੇ ਕਿਹਾ ਸੀ ਵੀ ਆਪਣੇ ਗੁਰਦੁਆਰਿਆਂ ਨੂੰ ਮਸੰਦਾਂ ਤੋਂ ਆਜ਼ਾਦ ਕਰਾਉਣ ਤੋਂ ਬਾਅਦ ਵੱਡੇ ਗੁਰਦੁਆਰੇ ਨੂੰ ਆਜ਼ਾਦ ਕਰਾਉਣਾ। ਵੱਡਾ ਗੁਰਦੁਆਰਾ ਦਾ ਉਹਨਾਂ ਦਾ ਮਤਲਬ ਸੀਗਾ ਦੇਸ਼ ਨੂੰ, ਮਤਲਬ ਇਹ ਉਹ ਜਜ਼ਬਾ ਸੀਗਾ ਜਿਸ ਜਜ਼ਬੇ ਦੇ ਤਹਿਤ ਅਕਾਲੀ ਦਲ ਹੋਂਦ 'ਚ ਆਇਆ। ਪਰ ਇਸ ਪ੍ਰੈਜ਼ੈਂਟ ਸਰਪ੍ਰਸਤੀ ਨੇ, ਜਿਵੇਂ ਅੱਜ ਧਾਰਨੀ ਸਾਹਿਬ ਵੀ ਜਿਵੇਂ ਡਿਫੈਂਡ ਕਰ ਰਹੇ ਗਲਤ ਲੋਕਾਂ ਨੂੰ, ਮੈਂ ਕਹਿੰਦਾ ਮੈਂ ਤਾਂ ਫਿਰ ਉਹਨਾਂ ਲੋਕਾਂ ਦਾ ਚਲੋ
ਠੀਕ ਹੈ ਮੱਕੜ ਸਾਹਿਬ ਦੀ ਮੈਂ ਜ਼ਿਆਦਾ ਮੈਂ ਪੋਲੀਟੀਸ਼ੀਅਨ ਹੈ ਨਹੀਂਗਾ, ਮੈਨੂੰ ਨਹੀਂ ਪੋਲੀਟੀਕਲ ਹਿਸਟਰੀ ਲੋਕਾਂ ਦੀ ਪਤਾ, ਬਟ ਮੈਨੂੰ ਇਹ ਪਤਾ ਕਿ ਅੱਜ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ। ਅਵਤਾਰ ਸਿੰਘ ਮੱਕੜ, ਕਿਰਨਜੀਤ ਕੌਰ ਜੋ ਬੇਟੀ ਨੇ ਮਾਸਟਰ ਤਾਰਾ ਸਿੰਘ ਦੇ, ਚਾਰ ਚਾਰ ਇਹਨਾਂ ਦੇ ਆਗੂਆਂ ਨੇ ਅਸਤੀਫੇ ਦੇ ਤੇ, ਉਹ ਹੁਣ ਜ਼ੋਰ ਪਾ ਰਹੇ ਹੈ ਸਾਬਕਾ ਡਿਪਟੀ ਸੀ ਐਮ ਨੂੰ ਕਹਿਣ ਲਈ ਕਿ ਵੀ ਹਾਂਜੀ ਤੁਸੀਂ ਆਪਣਾ ਅਸਤੀਫਾ ਦਿਉ। ਹਰਦੀਪ ਜੀ ਇੱਥੇ ਬੈਠੇ ਜਿਹੜੇ ਹਮੇਸ਼ਾ ਹੀ ਆਵਾਜ਼ ਚੱਕਦੇ ਆ ਰਹੇ ਐਜ਼ ਐਨ ਇੰਡੀਪੈਂਡੈਂਟ। ਸੋ ਬਟ ਅੱਜ ਦੀ ਡੇਟ ਦੇ ਵਿੱਚ ਜੇ ਕੋਈ ਅਕਾਲੀ ਦਲ ਵਾਲਾ ਇਸ ਪ੍ਰੈਜ਼ੈਂਟ ਸਰਪ੍ਰਸਤੀ ਨੂੰ ਡਿਫੈਂਡ ਕਰਦਾ ਹੈ ਤਾਂ ਉਹ ਮੈਂ ਇਕੁਅਲੀ ਗੁਨਾਹਗਾਰ ਮੰਨਦਾ। ਠੀਕ ਹੈ, ਛੋਟਾ ਬ੍ਰੇਕ ਲੈਣੇ, ਬ੍ਰੇਕ ਤੋਂ ਵਾਪਸ ਆ ਕੇ ਆਖਰੀ ਹਿੱਸੇ ਵਿੱਚ ਹੋਵਾਂਗੇ। ਬਹਿਬਲ 'ਚ ਸਿਆਸਤ ਲੱਭਤੀ ਕੀ ਪਈ ਹੈਗੀ ਹੈ? ਇਨਸਾਫ਼ ਦੇਣਾ ਸੀ ਬਹਿਬਲ ਕਲਾ ਗੋਲੀਕਾਂਡ ਦਾ, ਇਨਸਾਫ਼ ਦੇਣਾ ਸੀ ਬਰਗਾੜੀ ਕਾਂਡ ਦਾ, ਇਨਸਾਫ਼ ਦੇਣਾ ਸੀ ਜਵਾਹਰ ਸਿੰਘ ਵਾਲੇ ਦਾ, ਇਨਸਾਫ਼ ਦੇਣਾ ਸੀਗਾ ਉਸ ਕੌਮ ਨੂੰ ਜਿੰਨੇ ਧਰਨੇ ਲਾਏ ਸੀਗੇ, ਜਿੰਨੇ ਮੋਰਚੇ ਰੰਭੇ ਸੀਗੇ, ਹੁਣ ਵੀ ਮੋਰਚੇ ਰੰਭੇ ਹੋਏ ਆ, ਪਰ ਇਨਸਾਫ਼ ਦੀ ਗੱਲ ਕਿੱਥੇ ਹੋ ਰਹੀ ਹੈ? ਇਤਿਹਾਸ ਦੀ ਗੱਲ ਹੋ ਰਹੀ ਹੈ, ਇਤਿਹਾਸ ਦੁਹਰਾਇਆ ਜਾਊਗਾ, ਇਤਿਹਾਸ ਇਸੇ ਇਤਿਹਾਸ ਦੁਹਰਾਏ ਜਾਣ ਤੋਂ ਪੰਜਾਬੀ ਡਰਦੇ ਪਏ ਆ। ਅਤੇ ਪੰਜਾਬੀਆਂ ਨੂੰ ਡਰ ਕਿਉਂ ਲੱਗਦਾ ਪਿਆ? ਕਿਉਂਕਿ ਇਨਸਾਫ਼ ਮਿਲਦਾ ਨਹੀਂ ਪਿਆ। ਜੋ ਇਨਸਾਫ਼ ਮਿਲਦਾ ਨਹੀਂ ਤਾਂ ਫਿਰ ਵਿਰੋਧ ਹੁੰਦਾ, ਇਲਜ਼ਾਮ ਤਰਾਸ਼ੀ ਹੁੰਦੀ ਹੈ, ਉਸ ਇਲਜ਼ਾਮ ਤਰਾਸ਼ੀ ਵਿੱਚੋਂ ਨਿਕਲੇਗਾ ਕੀ? ਸਾਡਾ ਸਵਾਲ ਇੱਕੋ ਹੈ, ਬਾਈਬਲ 'ਚ ਲੱਭਦੀ ਕੀ ਹੈ ਸਿਆਸਤ? ਬ੍ਰੇਕ ਤੋਂ ਵਾਪਸ ਆ ਰਹੇ ਬੇਅਦਬੀ ਮੁੱਦੇ 'ਤੇ, ਕਿਹੜੀ ਸਿਆਸਤ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀ ਹੈ? ਜਸੇ ਸਿੰਘ, ਤੁਹਾਨੂੰ ਸਮਝ ਆ ਰਿਹਾ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੋ ਰਹੀ ਹੈ? ਤੁਹਾਨੂੰ ਇਹ ਸਮਝ ਆ ਰਿਹਾ ਕਿ ਆਮ ਆਦਮੀ ਪਾਰਟੀ ਜਿਹੜੇ ਵਿਧਾਇਕ ਹੈਗੇ ਆ, ਜਿਹੜੇ ਤੁਹਾਡੇ ਧੜੇ ਵੰਡੇ ਹੋਏ ਆ, ਉਹ ਵੀ ਇਸ ਵਿੱਚ ਯੋਗਦਾਨ ਪਾ ਰਹੇ ਨੇ? ਤੁਹਾਨੂੰ ਇਹ ਸਮਝ ਆ ਰਿਹਾ ਕਿ ਸਾਰੀ ਸਿਆਸਤ ਹੈ ਜਿਹੜੀ ਇੱਕੋ ਜਿਹੀ ਸਿਆਸਤ ਕਰਦੀ ਪਈ ਆ, ਕਿਉਂਕਿ ਪੰਥਕ ਵੋਟਾਂ ਦਾ ਸਾਰੀ ਵੰਡਣਾ ਚਾਹੁੰਦੇ ਆ? ਮੈਂ ਇਹ ਗੱਲ ਕਹਿਣਾ ਨਹੀਂ ਚਾਹੁੰਦਾ ਸੀਗਾ, ਬਟ ਹਾਂ, ਇਹ ਕੁਛ ਲੋਕ ਹੁਣ ਸਾਡੇ 'ਚ ਇਸ ਕਾਇੰਡ ਆਫ ਪੋਲੀਟਿਕਸ ਦਾ, ਇਸ ਸਿਆਸਤ ਦਾ ਬਹੁਤ ਫਾਇਦਾ ਚੱਕਣ ਦੀ ਕੋਸ਼ਿਸ਼ ਕਰ ਰਹੇ ਹੈ। ਬਾਰ ਬਾਰ ਸਟੇਜਾਂ 'ਤੇ ਖੜ੍ਹੇ ਹੋ ਕੇ ਪੰਜਾਬੀ ਏਕਤਾ ਦਾ ਨਾਰਾ ਦੇਣਾ ਸ਼ੁਰੂ ਕਰਤਾ। ਮਤਲਬ ਸਾਡੀ ਪਾਰਟੀ 'ਚ ਹੀ ਦੋ ਧੜੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦਿੱਲੀ ਵਰਸਿਸ ਪੰਜਾਬ ਕਰਕੇ। ਅਤੇ ਮੈਂ ਤਾਂ ਹੀ ਹਰ ਵਾਰੀ ਰਿਕੁਐਸਟ ਕਰਦਾ ਸਾਰਿਆਂ ਨੂੰ ਕਿ ਪਲੀਜ਼ ਅੱਖਾਂ ਖੋਲੋ। ਮੁੱਦੇ ਅਸੀਂ ਵੀ 2017 ਦੀ ਇਲੈਕਸ਼ਨ 'ਚ ਚੱਕੇ ਸੀਗੇ, ਬਟ ਲੋਕਾਂ ਨੂੰ ਭੜਕਾਉਣ ਵਾਲੀ ਰਾਜਨੀਤੀ ਨਹੀਂ ਕੀਤੀ ਸੀਗੀ। ਅਸੀਂ ਡਰੱਗਸ ਦਾ ਮੁੱਦਾ ਚੱਕਿਆ, ਕਿਸਾਨੀ ਮੌਤਾਂ ਦਾ ਮੁੱਦਾ ਚੱਕਿਆ, ਐਂਡ ਮੁੱਦਾ ਚੱਕ ਕੇ ਲੋਕਾਂ 'ਚ ਜਾਗਰੂਕਤਾ ਦਿੱਤੀ। ਫੁਲਕਾ ਸਾਹਿਬ ਦੇ ਬਿਆਨ ਨੂੰ ਕਿਸ ਤਰੀਕੇ ਦੇਖਦੇ ਆ ਜੱਸੇ ਸਿੰਘ? ਦੇਖੋ ਪਾਰਟੀ ਕਿਸ ਤਰੀਕੇ ਨਾਲ ਰਹਿ ਦੀ ਫੁਲਕਾ ਸਾਹਿਬ ਦੇ ਬਿਆਨ ਨੂੰ? ਨਹੀਂ, ਫੁਲਕਾ ਸਾਹਿਬ ਦੇਖੋ ਪਲੀਜ਼, ਯੂ ਹੈਵ ਟੂ ਅੰਡਰਸਟੈਂਡ, ਉਹਨਾਂ ਦੀ ਨਾ ਥੋੜ੍ਹੀ ਨੇਚਰ ਤੁਹਾਨੂੰ, ਜਿਵੇਂ ਮੈਂ ਜਿੰਨਾ ਕੁ ਉਹਨਾਂ ਨੂੰ ਦੇਖਿਆ ਪਾਰਟੀ 'ਚ ਰਹਿੰਦੇ ਹੋਏ, ਉਹ 30 ਸਾਲਾਂ ਤੋਂ ਉੱਪਰ ਹੋ ਗਏ ਉਹਨਾਂ ਨੂੰ, 30-35 ਸਾਲਾਂ ਤੋਂ ਲਗਾਤਾਰ ਕੇਸਿਸ ਲੜ ਰਹੇ ਆ। ਠੀਕ ਹੈ, 1984 ਦੇ ਜਿਹੜੇ ਕਤਲੇਆਮ ਹੋਏ, ਠੀਕ ਹੈ, ਉਸ ਜੈਨੋਸਾਈਡ ਦੇ, ਉਹ ਉਹਨਾਂ ਦੀ ਇੱਕ ਹੋਪ ਸੀਗੀ ਕਿ ਜਿਸ ਲੈਵਲ ਦੀ ਡਿਬੇਟ ਹੋਈ ਹੈ, ਠੀਕ ਹੈ, ਉਹ ਚਾਹੁੰਦੇ ਸੀਗੇ ਕਿ ਵੀ ਹਾਂ ਉਸ ਲੈਵਲ ਦਾ ਰਿਜ਼ਲਟ ਆਵੇ। ਉਹ ਜੈਨੂਇਨਲੀ ਹੀ ਵਾਜ਼ ਇੰਟਰਸਟਿਡ ਇਨ ਇਟ। ਹਾਲਾਂਕਿ ਜੇ ਮੇਰਾ ਤੁਸੀਂ ਇੰਡੀਵਿਜੁਅਲ ਤੌਰ 'ਤੇ ਪੁੱਛੋ, ਤਾਂ ਮੈਂ ਇੰਡੀਵਿਜੁਅਲ ਤੌਰ 'ਤੇ, ਮੈਨੂੰ ਪਤਾ ਸੀਗਾ ਕਿ ਐਟ ਦੀ ਐਂਡ ਆਫ ਦਾ ਡੇ ਬਹੁਤਾ ਕੁਛ ਕਾਂਗਰਸ ਨੇ ਕਰਨਾ ਨਹੀਂ। ਹਾਲਾਂਕਿ ਮੈਂ ਸਵਾਲ ਸਿੱਧਾ ਕਰ ਦੇਣਾ, ਫੁਲਕਾ ਸਾਹਿਬ ਸਿਆਸੀ ਤੌਰ 'ਤੇ ਭਾਵੁਕ ਹੋ ਗਏ ਜਾਂ ਭਾਵੁਕ ਹੋ ਕੇ ਸਿਆਸਤ ਕਰ ਰਹੇ ਆ? ਤੁਸੀਂ ਮੈਨੂੰ ਆਪਸ਼ਨ ਨਹੀਂ, ਦੋਨੋਂ ਆਪਸ਼ਨ ਡੁੱਬਣ ਵਾਲੀ ਦੇ ਦਿੱਤੀਆਂ ਨਾ। ਉਹ ਸਿਆਸਤ ਕਰ ਰਹੇ ਆ, ਪਰ ਹਾਂ ਉਹ ਭਾਵੁਕ ਹੋਏ ਆ, ਐਂਡ ਭਾਵੁਕ ਉਹ ਮੈਨੂੰ ਲੱਗਦਾ ਠੀਕ ਹੋਏ ਆ, ਬਟ ਅਸੀਂ ਉਹਨਾਂ ਨੂੰ ਮਨਾਉਣ ਦੀ ਕੋਸ਼ਿਸ਼ ਕਰ ਰਹੇ ਕਿ ਵੀ ਇਹੋ ਜਿਹਾ ਕੋਈ ਸਟੈਪ ਨਾ ਚੱਕਿਓ ਜਿਹਦੇ ਨਾਲ ਜਿਹੜੇ ਵੋਟਰ ਨੇ ਉਹਨਾਂ ਨੂੰ ਇੱਕ ਤਾਕਤ ਦਿੱਤੀ ਆ 5 ਸਾਲ ਵਰਤਣ ਲਈ, ਉਹ ਤਾਕਤ ਆਪਣੇ ਹੱਥੋਂ ਨਾ ਗਵਾਓ। ਵੋਟਰਾਂ ਨੂੰ ਤਾਕਤ, ਵੋਟਰਾਂ ਨੇ ਤਾਕਤ ਦਿੱਤੀ ਜਾਂ ਜਿਹੜੀ ਪਾਰਟੀਆਂ ਨੇ ਤਾਕਤ ਦਈ ਕਿਤੇ ਉਹ ਨਾ ਖਿੰਡ ਜਾਵੇ ਫੁਲਕਾ ਸਾਹਿਬ ਦੇ ਜਾਣ ਦੇ ਨਾਲ? ਨਹੀਂ, ਉਹ ਤਾਂ ਚਲੋ ਹੁਣ ਤੁਸੀਂ ਜਿਹੜੇ ਮਰਜ਼ੀ ਪੈਸੇ ਹੋ ਸਕਦਾ। ਨਹੀਂ, ਜਿਹੜੇ ਮਰਜ਼ੀ ਪੈਸੇ, ਨੰਬਰ ਗੇਮ ਹੈ, ਨੰਬਰ ਗੇਮ ਦੇ ਵਿੱਚ ਇਹ ਅੜਿੱਕਾ ਪੈ ਸਕਦਾ। ਨਹੀਂ, ਨੰਬਰ ਗੇਮ ਦੇਖੋ, ਨੰਬਰ ਗੇਮ ਨਾਲ ਕੀ ਹੋ ਜਾਏਗਾ? 19-19 ਤਾਂ ਵੀ ਸਾਡੇ ਕੋਲ ਹੋਣਗੇ, ਠੀਕ ਹੈ ਨਾ, ਕੋਈ ਫਰਕ ਨਹੀਂ ਪੈਣਾ ਵੈਸੇ। ਨਹੀਂ, ਉਸ ਚੀਜ਼ ਨਾਲ ਕੋਈ ਫਰਕ ਨਹੀਂ ਪੈਂਦਾ, ਬਟ ਗੱਲ ਫਰਕ ਪੈਣ ਦੀ ਨਹੀਂ ਹੈ, ਗੱਲ ਇਹ ਹੈ ਕਿ ਵੀ ਇੱਕ ਚੰਗਾ ਆਗੂ, ਵੀ ਡੋਂਟ ਵਾਂਟ ਟੂ ਲੂਜ਼। ਠੀਕ ਹੈ, ਠੀਕ ਹੈ ਨਾ, ਠੀਕ ਹੈ। ਹਰਦੀਪ ਸਿੰਘ ਜੀ, ਮੈਂ ਫੁਲਕਾ ਸਾਹਿਬ ਦੇ ਬਿਆਨ ਦਾ ਜ਼ਿਕਰ ਕੀਤਾ ਸੀ, ਮੈਂ ਇੱਕ ਗੱਲ ਕਹਾਂ ਕਿ ਕੋਈ ਵੀ ਧਿਰ ਜਿਹੜੀ ਹੈਗੀ ਹੈ ਉਹ ਪੰਥਕ ਰਾਜਨੀਤੀ ਨੂੰ ਜਿਹੜਾ ਹੈ ਇਗਨੋਰ ਨਹੀਂ ਕਰ ਸਕਦੀ। ਪੰਜਾਬ ਦੀ ਪੋਲੀਟਿਕਸ ਦੇ ਵਿੱਚ ਪੰਥਕ ਰਾਜਨੀਤੀ ਨੂੰ, ਪੰਥਕ ਪੱਖ ਨੂੰ ਮੁਨਫੀ ਨਹੀਂ ਕੀਤਾ ਜਾ ਸਕਦਾ। ਔਰ ਜੇ ਕੋਈ ਪਾਰਟੀ ਕਹੇ ਕਿ ਵੀ ਹਾਂ ਅਸੀਂ ਉਸ ਚੀਜ਼ ਨੂੰ ਕੰਸਿਡਰ ਕਰਕੇ ਨਹੀਂ ਚੱਲਦੇ, ਤਾਂ ਮੈਂ ਉਸ ਦੇ ਨਾਲ ਸਹਿਮਤ ਨਹੀਂ ਹਾਂ। ਉਹਦਾ ਕਾਰਨ ਹੈ, ਜੇ ਲੋੜ ਹੋਵੇ ਮੈਂ ਉਸਦੇ ਬਹੁਤ ਸਾਰੇ ਜੋ ਨੇ, ਬਹੁਤ ਸਾਰੇ ਪੱਖ ਪਹਿਲੂ ਮੈਂ ਦੱਸ ਸਕਦਾ ਹਾਂ ਜਿਹੜੇ ਬਿਹਾਈਂਡ ਦਾ ਸੀਨ ਨੇ, ਜਿਹੜੇ ਲੋਕਾਂ ਨੂੰ, ਕਈਆਂ ਨੂੰ ਸਮਝ ਆਉਂਦੇ ਨੇ। ਸੋ ਇਹ ਕੋਈ ਵੱਡੀ ਗੱਲ ਵੀ ਨਹੀਂ। ਮੈਂ ਤਾਂ ਕਹਾਂ ਕਿ ਜੇ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਉਹਨੇ ਪੰਥਕ ਭਾਵਨਾਵਾਂ ਨੂੰ ਸਾਹਮਣੇ ਰੱਖ ਕੇ ਨਹੀਂ ਗੱਲ ਕਰਨੀ, ਤਾਂ ਪੰਜਾਬ ਨੂੰ ਅਤੇ ਸਿੱਖ ਕੌਮ ਨੂੰ ਇਸ ਇਹ ਵੀ ਗੱਲ ਨਹੀਂ ਸੁਣਦੀ।
ਨਹੀਂ ਮੈਂ ਇਹ ਨਹੀਂ ਕਿਹਾ, ਇੱਕ ਮਿੰਟ, ਮੈਂ ਨਹੀਂ ਨਹੀਂ ਹਰਜੀਤ ਜੀ, ਮੈਂ ਇਹ ਕਿਹਾ ਲੋਕਾਂ ਨੂੰ ਭੜਕਾਉਣ ਵਾਲੀ ਰਾਜਨੀਤੀ, ਭੜਕਾਉਣ ਵਾਲੀ ਰਾਜਨੀਤੀ, ਉਹ ਤੇ ਮੈਂ ਗੱਲ ਕਹਿ, ਮੈਂ ਤੁਹਾਡੇ ਨਾਲ ਸਹਿਮਤ ਹਾਂ। ਹਾਂ, ਮਤਲਬ ਇਹ ਨਹੀਂ ਕਿ ਸਟੇਜਾਂ ਤੇ ਖੜੇ ਹੋ ਕੇ, ਹੁਣ ਮਾਨ ਸਾਹਿਬ ਕੱਲ ਲੈ ਕੇ ਆਏ ਹੈ ਜਿਹੜੇ ਬੰਦੇ ਬਾਹਰ ਫਸੇ ਹੋਏ ਸੀਗੇ, ਠੀਕ ਹੈ, ਉਹਨਾਂ ਦੀ ਹੈਲਪ ਕੀਤੀ ਉਹਨਾਂ ਨੇ, ਪਰ ਉਹਨਾਂ ਨੂੰ ਅੱਜ ਵੀ ਕੁਝ ਲੋਕ ਸਾਡੇ ਹੀ ਕਾਗੂ ਦੇ ਭੜਕਾਊ ਭਾਸ਼ਣਾਂ ਕਰਕੇ ਕਹਿ ਰਹੇ ਇਹ ਤਾਂ ਪੰਜਾਬ ਦਾ ਪੁੱਤ ਹੀ ਨਹੀਂ ਹੈ। ਕਿਉਂ? ਉਹ ਜਿਹੜਾ ਬੰਦਾ ਆਗੂ ਜਿਹੜਾ ਬਾਰ ਬਾਰ ਸਟੇਜਾਂ ਤੇ ਖੜੇ ਕੀ ਕਰ ਰਹੇ, ਉਹਨੇ ਕੀਤਾ ਕੁਛ ਨਹੀਂ ਹੈ, ਸਿਰਫ ਲੋਕਾਂ ਦੀ ਭਾਵਨਾਵਾਂ ਭੜਕਾਤੀਆਂ। ਤੁਸੀਂ ਪੰਜਾਬ ਪ੍ਰਸਿੱਧ ਦਾ ਜ਼ਿਕਰ ਕੀਤਾ, ਭਗਵੰਤ ਮਾਨ ਦਾ, ਭਗਵੰਤ ਮਾਨ ਦਾ ਉੱਥੇ ਕੀ ਹੋਇਆ ਸੀਗਾ ਤੁਸੀਂ, ਤੁਹਾਨੂੰ ਪਤਾ ਹੋਗਾ ਜਦੋਂ ਉਹ ਗਏ ਸੀ ਬਰਗਾੜੀ। ਪਹਿਲਾਂ ਗਏ ਸੀ, ਪਹਿਲਾਂ ਗਏ ਸੀ, ਮੈਂ ਤਾਂ ਕਹਿ ਰਿਹਾ ਇਹਨਾਂ ਦੀ ਇਸ ਗੱਲ ਨਾਲ, ਜਸਤੇਜ ਜੀ ਦੀ ਇਸ ਗੱਲ ਨਾਲ ਮੈਂ 100% ਦੀ ਸਹਿਮਤ ਹਾਂ ਕਿ ਧਾਰਮਿਕ ਭਾਵਨਾਵਾਂ ਨੂੰ ਭੜਕਾ ਕੇ ਰਾਜਨੀਤੀ ਕਰਨੀ ਇਹ ਮੈਂ ਕਹਾਂ ਕਿ ਸਭ ਤੋਂ ਵੱਡਾ ਜ਼ੁਰਮ ਹੈ, ਇਹ ਨਹੀਂ ਹੋਣਾ ਚਾਹੀਦਾ। ਇਹ ਦੂਜੀਆਂ ਧਿਰਾਂ ਨੇ ਕਰਨ ਦੀ ਕੋਸ਼ਿਸ਼ ਜਦੋਂ ਜਦੋਂ ਵੀ ਕੀਤੀ, ਮਿਨੋਰਿਟੀਜ਼ ਨੂੰ ਦਬਾਉਣ ਦੇ ਨਜ਼ਰੀਏ ਤੋਂ ਜਾਂ ਧਰਮ ਨੂੰ ਵਰਤ ਕੇ ਜਿਹੜਾ ਹੈਗਾ, ਸਿੱਖੀ ਨੂੰ ਵਰਤ ਕੇ ਜਿਹੜਾ ਹੈ ਪੰਜਾਬ ਦੇ ਵਿੱਚ ਆਪਣੀ ਰਾਜਨੀਤੀ ਚਲਾਉਣ ਅਤੇ ਚਮਕਾਉਣ ਨੂੰ, ਉਸ ਦੇ ਨਤੀਜੇ ਮਾੜੇ ਆਏ ਨੇ। ਰਾਜਨੀਤੀ ਦੇਖੋ ਕੀ ਹੈ, ਧਰਮ ਦੇ ਨਾਂ ਦੇ ਉੱਤੇ ਰਾਜਨੀਤੀ ਦੀ ਲੋੜ ਨਹੀਂ, ਧਰਮੀ ਰਾਜਨੀਤੀ ਦੀ ਲੋੜ ਹੈ। ਭਾਵ ਇੱਕ ਚੰਗਾ ਜਿਹੜਾ ਹੈ ਬੇਗਮਪੁਰੇ ਦਾ ਸੰਕਲਪ ਉਹ ਕਿਵੇਂ ਉਜਾਗਰ ਹੋਵੇ, ਲੋਕਾਂ ਦਾ ਭਲਾ ਕਿਵੇਂ ਹੋਵੇ, ਲੇਕਿਨ ਇਹ ਜਿਹੜੀ ਵੋਟ ਪੋਲੀਟਿਕਸ ਹੈਗੀ ਹੈ ਉਸ ਮਜਬੂਰ ਕਰ ਦਿੰਦੀ ਰਾਜਨੀਤਿਕ ਪਾਰਟੀਆਂ ਨੂੰ, ਜੇ ਇੱਕ ਵਰਤਦਾ ਪਿਆ ਤਾਂ ਦੂਜਾ ਵੀ ਕੋਸ਼ਿਸ਼ ਕਰਦਾ ਪਿਆ, ਇਸ ਤੋਂ ਮੁਨਕਰ ਨਹੀਂ ਹੋਇਆ, ਇਸ ਤੋਂ ਮੁਨਕਰ ਨਹੀਂ ਹੋਇਆ। ਸਰਜੀਤ ਸਿੰਘ ਸਵੈਚ, ਤੁਸੀਂ ਇੱਕ ਗੱਲ ਕਹੀ ਸੀ ਕਿ ਅਸੀਂ ਹੁਣ ਟੰਗ ਦਿਆਂਗੇ, ਤੁਸੀਂ ਸ਼ਬਦ ਵਰਤਿਆ ਸੀ ਇਸੇ ਡਿਬੇਟ ਦੇ ਵਿੱਚ। ਤੁਹਾਡੇ ਪ੍ਰਧਾਨ ਸਾਹਿਬ ਕਹਿੰਦੇ ਆ ਕਿ ਅਕਾਲੀ ਦਲ ਦਾ ਫਾਰਮੂਲਾ, ਹੁਣ ਤੁਸੀਂ ਆਪਦੇ ਪ੍ਰਧਾਨ ਸਾਹਿਬ ਨੂੰ ਡਿਨਾਈ ਕਰਨਾ ਇਸ ਗੱਲ ਨੂੰ, ਨਹੀਂ ਜਾਂ ਤੁਸੀਂ ਆਪਦੇ ਸ਼ਬਦਾਂ ਤੋਂ ਪਿੱਛੇ, ਕਿਉਂਕਿ ਇਸੇ ਸਿਆਸਤ ਨੇ ਪੰਜਾਬ ਦਾ ਮਾਹੌਲ ਖਰਾਬ ਕੀਤਾ। ਇਹਦੇ 'ਚ ਕੋਈ ਕੰਟਰਡਿਕਸ਼ਨ ਨਹੀਂ ਹੈਗੀ ਹੈ, ਕੋਈ ਆਪਾਂ ਵਿਰੋਧੀ ਗੱਲ ਨਹੀਂ ਹੈਗੀ ਹੈ। ਜਿਹੜਾ ਸੁਖਬੀਰ ਸਿੰਘ ਬਾਹਰ ਟੰਗਣ ਦੀ ਗੱਲ ਕਰਦਾ ਸੀਗਾ, ਉਹਦੇ ਆਪਦੇ ਕੰਮ ਆਪਦੇ ਘਿਣਾਉਣੇ, ਕਾਲੇ ਕਰਮ ਉਹਦੇ ਆਪਦੇ ਨੇ। ਜੇ ਬੰਦਾ ਕੋਈ ਟੰਗਿਆ ਜਾਂਦਾ ਆਪਦੇ ਕਰਮਾਂ ਨਾਲ ਟੰਗਿਆ ਜਾਂਦਾ ਹੈ, ਜੋ ਉਹਨਾਂ ਨੇ ਗੁਨਾਹ ਕੀਤੇ ਨੇ ਉਹਦੇ ਨਾਲ ਟੰਗੇ ਜਾਣੇ ਨੇ। ਕੈਪਟਨ ਸਾਹਿਬ ਨੇ ਕਿਹਾ ਆਈ ਵਿਲ ਫਿਕਸ ਦੈਮ, ਫਿਕਸ ਦਾ ਮਤਲਬ ਹੁੰਦਾ ਕਿ ਮੈਂ ਇਹਨਾਂ ਨੂੰ, ਤੁਸੀਂ ਆਪੇ ਪੰਜਾਬੀ ਦਾ ਕਰ ਲਓ ਕੀ ਗੱਲ ਹੈ, ਕਦੋਂ ਕਦੋਂ ਫਿਕਸ ਕਰੋਗੇ? ਆਹ ਹੁਣ ਬਣ ਰਹੀ ਹੈ SIT ਬਣ ਕੇ ਇਨਵੈਸਟਿੰਗ ਕਰਕੇ ਜਾਣਗੇ, ਅੰਦਰ ਜਾਣਗੇ ਜਾਣਗੇ। ਦੇਖੋ ਇਹ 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 ਜਿਹੜਾ ਮਸਲਾ ਹੈ, ਆਉਂਦੀ ਪਾਰਲੀਮੈਂਟ ਤੱਕ ਨਾ ਲਟਕਾਇਓ। ਨਹੀਂ ਨਹੀਂ ਬਿਲਕੁਲ ਨਹੀਂ ਜੀ, ਮਸਲਾ ਇਹੀ ਹੈ, ਹੁਣ ਮੈਂ ਜਵਾਬ ਦੇ ਦਿਓ। ਦੇਖੋ ਜਿਵੇਂ ਸਰਦਾਰ ਹਰਦੀਪ ਸਿੰਘ ਨੇ ਕਿਹਾ, ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ, ਜਸਦੇਵ ਸਿੰਘ ਨੇ ਵੀ ਬਹੁਤ ਅੱਛੀਆਂ ਗੱਲਾਂ ਕੀਤੀਆਂ ਨੇ, ਮੇਰਾ ਵੀ ਕਹਿ ਦਿਓ, ਤੁਸੀਂ ਵੀ ਅੱਛੀਆਂ ਗੱਲਾਂ ਕੀਤੀਆਂ ਨੇ, ਲੇਕਿਨ ਜਿੱਥੋਂ ਤੱਕ ਸਿਆਸਤ ਦੀ ਗੱਲ ਹੈਗੀ ਹੈ, ਜਿਹੜਾ ਇਹ ਮੁੱਦਾ ਹੈਗਾ, ਇਹ ਬੇਦਵੀਆਂ ਵਾਲਾ ਮੁੱਦਾ ਹੈ, ਗੁਨਾਹ ਸਜ਼ਾ ਦੇਣ ਵਾਲਾ, ਇਹਦੇ 'ਤੇ ਕੋਈ ਸਿਆਸਤ ਨਹੀਂ। ਜੇ ਕੋਈ ਸਿਆਸਤ ਕਰੇਗਾ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਜੇ ਕੋਈ ਕਰੇਗਾ ਗਲਤ ਕਰੇਗਾ, ਕਾਂਗਰਸ ਪਾਰਟੀ ਜੇ ਕਰੇਗੀ ਤਾਂ ਗਲਤ ਕਰੇਗੀ, ਅਸੀਂ ਸਾਡੀ ਜ਼ਿੰਮੇਵਾਰੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ ਸਜ਼ਾਵਾਂ ਦੇਣੀਆਂ। ਤੁਸੀਂ ਸਵੈਸ਼ ਸਾਹਿਬ ਨੂੰ ਕਹਿ ਰਹੇ ਹੋ ਕਿ ਮੇਰਾ ਵੀ ਅੱਛਾ ਕਹਿ ਦਿਓ, ਮੈਂ ਵੀ ਅੱਛਾ ਕਹਿ ਦੂੰਗਾ, ਤੁਸੀਂ ਸਾਹਮਣੇ ਆ ਕੇ ਕਹਿ ਦਿਓ ਕਿ ਗੋਲੀ ਚਲਾਉਣ ਦੇ ਹੁਕਮ ਕਹਿੰਦੇ ਦਿੱਤੇ ਸੀਗੇ, ਦੱਸ ਦਿਓ, ਸੱਚ ਦੱਸ ਦਿਓ। ਦੇਖੋ ਮੈਂ ਵੀ ਅੱਛਾ ਕਹਿ ਦੂੰਗਾ। ਬਿਲਕੁਲ ਬਿਲਕੁਲ ਬਿਲਕੁਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪਿਛਲੇ ਦਿਨਾਂ ਦੇ ਵਿੱਚ ਨਿਊਜ਼ 18 ਤੇ ਔਰ PTC ਤੇ ਤੁਸੀਂ ਸਟੇਟਮੈਂਟ ਦੇਖ ਹੀ ਲਈ ਹੈ, ਉਹਨਾਂ ਨੇ ਬਿਲਕੁਲ ਕਲੀਅਰ ਕਰਤਾ ਕਿ ਉਹਨਾਂ ਨੇ ਕਿਸੇ ਗੋਲੀ ਚਲਾਉਣ ਦਾ ਕੋਈ ਆਰਡਰ ਨਹੀਂ ਦਿੱਤਾ ਹੈਗਾ। ਪੁਲਿਸ ਤੁਹਾਡੇ ਕਹਿਣੇ ਤੋਂ ਬਾਹਰ ਸੀ, ਪੁਲਿਸ ਤੁਹਾਡੇ ਕਹਿਣੇ ਤੋਂ ਬਾਹਰ ਸੀ। ਦੇਖੋ ਬਿਲਕੁਲ ਅਸੀਂ ਇਸ ਗੱਲ ਨਾਲ, ਅਸੀਂ ਅੱਜ ਵੀ ਕਹਿੰਦੇ ਹਾਂ, ਅਸੀਂ ਇਹ ਕਹਿੰਦੇ ਹਾਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਦੀ ਜਿਸ ਨੇ ਬੇਅਦਬੀ ਕੀਤੀ ਹੈ, ਨੰਬਰ 1। ਨਹੀਂ ਫਿਰ ਗੱਲ ਗੋਲ ਗੋਲ ਕਰ ਦਿੰਦੇ, ਨਹੀਂ ਧਾਰਨੀ ਸਾਹਿਬ, ਨਹੀਂ ਹੋ ਤੁਸੀਂ ਬੋਲਣ ਨਹੀਂ ਦਿੰਦੇ, ਪੁਲਿਸ ਤੁਹਾਡੇ ਕਹਿਣੇ ਤੋਂ ਬਾਹਰ ਸੀ। ਮੈਂ DGP ਨੇ ਹੁਕਮ ਸਿੱਧੇ ਦਿੱਤੇ, DGP ਨੂੰ ਹੁਕਮ ਕਿਸ ਨੇ ਨਹੀਂ ਦਿੱਤੇ? ਗਲਤ ਗੱਲ ਹੈ, ਕੋ ਗਲਤ ਗੱਲ ਹੈ, ਤੁਸੀਂ ਸਵਾਲ ਦਾ ਜਵਾਬ ਦਿਓ ਨਾ। ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਅਸੀਂ ਹੁਕਮ ਨਹੀਂ ਦਿੱਤੇ, ਤੁਸੀਂ ਮੈਨੂੰ ਬੋਲਣ ਦਿਓ, ਬੋਲਣ ਦਿਓ। ਜਸ ਰਣਜੀਤ ਸਿੰਘ ਦੀ ਰਿਪੋਰਟ ਆ ਗਈ ਹੈ, ਜਸ ਰਣਜੀਤ ਸਿੰਘ ਦੀ ਰਿਪੋਰਟ ਆਉਣ ਤੇ ਬਾਅਦ ਉਹਨੇ ਕਿਹਾ ਇਨਵੈਸਟੀਗੇਸ਼ਨ ਕਰਕੇ ਕੇਸ ਜਿਹੜਾ ਹੈਗਾ। ਦੇਖੋ ਗੱਲ ਇਸ ਤਰ੍ਹਾਂ ਕਿ ਅਕਾਲੀ ਦਲ ਆਪਣੀ ਇਸ ਗਲਤੀ ਨੂੰ ਕਦੇ ਜਸਟੀਫਾਈ ਨਹੀਂ ਕਰ ਸਕੇਗਾ। 2 ਸਾਲ ਦਾ ਸਮਾਂ ਨਿਕਲ ਜਾਵੇ, ਤੁਸੀਂ ਗੋਲੀ ਨਹੀਂ ਚਲਾਈ ਤਾਂ ਇਨਸਾਫ ਹੀ ਦੇ ਦਿੰਦੇ, ਕਿਹਨੇ ਚਲਾਈ ਉਹ ਦੱਸ ਦਿੰਦੇ, ਬੰਦੇ ਤਾਂ ਮਰੇ ਨੇ। ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਤਾਂ ਹੋਈ ਹੈ, ਉਹਦਾ ਉਹਨੂੰ ਤਾਂ ਘੱਟੋ ਘੱਟ ਉਜਾਗਰ ਕਰ ਲੈਂਦੇ। ਸਿੰਘ ਜੀ ਦੇਖੋ ਗੱਲ ਇਹ ਹੈ ਕਿ ਨਾਲ ਦੀ ਨਾਲ ਹੀ ਜਿਹੜੀ ਹੈਗੀ ਆ ਪੁਲਿਸ ਐਕਸ਼ਨ ਸਟਾਰਟ ਹੋ ਗਿਆ ਸੀ। ਪੁਲਿਸ ਐਕਸ਼ਨ ਸਟਾਰਟ ਹੋਣ ਤੋਂ ਬਾਅਦ ਲੋਕਾਂ ਨੇ ਰੌਲਾ ਪਾਉਣਾ ਸ਼ੁਰੂ ਕਰਤਾ ਔਰ ਲੋਕਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖ ਕੇ
ਲੋਕਾਂ ਨੇ ਦੀ ਡਿਮਾਂਡ ਇਹ ਸੀ ਕਿ ਸੀ ਬੀ ਆਈ ਨੂੰ ਕੇਸ ਦਿੱਤਾ ਜਾਵੇ। ਸਰ ਜਸਟਿਸ ਜ਼ੋਰਾ ਸਿੰਘ ਕਮਿਸ਼ਨ ਨੂੰ ਸੀਸੀਟੀਵੀ ਫੁਟੇਜ ਦਿੱਤੀ ਨਹੀਂ ਗਈ, ਕਰੀ ਜਾਂਦੇ ਆ ਆਹੀ ਉਮਰਾ ਨੰਗਲ ਡੀਜੀਪੀ ਇਹ ਸਾਰੇ ਕਹਿੰਦੇ ਕਿ ਉਹ ਸੀਸੀਟੀਵੀ ਫੁਟੇਜ ਬਰਬਾਦ ਹੋ ਗਈ, ਸਬੂਤ ਟੈਂਪਰ ਕਰ ਦਿੱਤੇ ਗਏ, ਉਹ ਫਿਰ ਉਹ ਕਿੱਥੋਂ ਆ ਗਈ? ਜਸਟਿਸ ਰਣਜੀਤ ਸਿੰਘ ਕਮਿਸ਼ਨ ਕੋਲ ਉਹ ਸੀਸੀਟੀਵੀ ਫੁਟੇਜ ਉਹ 1 ਘੰਟੇ ਦੀ ਕਿੱਥੋਂ ਆ ਗਈ? ਚਲੋ ਮੈਂ ਕਲੋਜ਼ਿੰਗ ਕਮੈਂਟ ਹਰਦੀਪ ਸਿੰਘ 1 ਮਿੰਟ ਨਹੀਂ ਤਾਂ ਤਾਨੀ ਸਾਹਿਬ ਤੁਸੀਂ ਮੇਰੇ ਸਵਾਲ ਦਾ ਜਵਾਬ ਨਹੀਂ ਦਿੱਤਾ, ਜਵਾਬ ਨਹੀਂ ਦਿੱਤਾ ਮੈਂ ਕੀ ਕਰਾਂ ਤੁਹਾਨੂੰ, ਮੈਂ ਕਿੰਨਾ ਮੌਕਾ ਦੇਈਂ? ਦੇਖੋ ਤੁਸੀਂ ਸੰਬੰਧਿਤ ਹੋਣਗੀਆਂ ਤੇ ਇਸ ਤੋਂ ਵੱਡਾ ਦੁਖਾਂਤ ਪੰਜਾਬ ਦਾ ਕਦੇ ਨਹੀਂ ਹੋ ਸਕਦਾ, ਹੋਰ ਕੋਈ ਨਹੀਂ ਹੋ ਸਕਦਾ। ਇਹੋ ਹੀ ਜਿਹੜੀ ਗੱਲ ਕੀ ਹੈ ਕਿ ਘਟਨਾਵਾਂ ਦੀ ਗੱਲ ਨਾ ਕਰੀਏ ਵੀ ਅੱਜ ਕੀ ਹੋ ਰਿਹਾ, ਅੱਜ ਉੱਥੇ ਕੀ ਹੋਇਆ, ਗੱਲ ਤੇ ਹੈ ਕਿ ਇਹਦੇ ਪਿੱਛੇ ਦਾ ਪਿੱਛੇ ਦੇ ਕਾਰਨ ਕੀ ਨੇ, ਕਿਉਂ ਜੋ ਹੈ ਸਿੱਖੀ ਨੂੰ ਵਾਰ ਵਾਰ ਵਰਤ ਕੇ ਅਤੇ ਪੰਜਾਬ ਦੇ ਵਿੱਚ ਰਾਜਨੀਤੀ ਕੀਤੀ ਜਾਂਦੀ ਹੈ, ਕਿਉਂ ਰਾਜਨੀਤੀ ਦੇ ਕਾਰਨ ਜਿਹੜੇ ਨੇ ਉਹ ਵੱਡੀਆਂ ਵੱਡੀਆਂ ਘਟਨਾਵਾਂ ਜਿਹੜੀਆਂ ਕਿ ਦਹਾਕਿਆਂ ਨਹੀਂ ਸਦੀਆਂ ਵੱਧੀ ਜਿਹੜੀਆਂ ਨੇ ਜਿਹਦੇ ਜ਼ਖਮ ਰਿਸਦੇ ਰਹਿਣਗੇ, ਉਹ ਘਟਨਾਵਾਂ ਕਿਉਂ ਵਾਪਰਦੀਆਂ ਨੇ? ਦੁਖਾਂਤ ਇਹ ਹੈ ਅਤੇ ਇਸ ਗੱਲ ਦਾ ਹੱਲ ਲੱਭਣ ਦੀ ਲੋੜ ਹੈ। ਇਹ ਅੱਜ ਹੀ ਨਹੀਂ ਇਕੱਲੀ, ਇਹ 19-22 ਨਹੀਂ, ਇਹ ਗੱਲ ਕਦੇ ਨਹੀਂ ਹੋਣੀ ਚਾਹੀਦੀ। ਰਾਜਨੀਤੀ ਕਰ ਲਓ, ਤੁਸੀਂ ਰਾਜ ਤਾਕਤ ਲਓ, ਚੰਗੇ ਕੰਮਾਂ 'ਤੇ ਲਓ, ਕੰਮ ਕਰਨ 'ਤੇ ਲਓ, ਲੋਕਾਂ ਦਾ ਭਲਾ ਕਰਨ 'ਤੇ ਲਓ, ਉਹ ਉਹਦੇ ਲਈ ਲੋਕ ਤੁਹਾਨੂੰ ਅੱਖਾਂ 'ਤੇ ਬਿਠਾਉਣਗੇ। ਆਹ ਜੋ ਕੁਛ ਕਰਦੇ ਪਏ ਹੋ ਇਹਦੇ ਨਾਲ ਤੁਸੀਂ ਨਾ ਤਾਂ ਲੋਕਾਂ 'ਚ ਜਿਹੜਾ ਹੈਗਾ ਕੋਈ ਵੀ ਧਿਰ ਹੋਵੇ, ਨਾ ਤਾਂ ਲੋਕਾਂ 'ਚ ਪ੍ਰਮਾਣਿਤ ਹੋ ਸਕੋਗੇ, ਅਤੇ ਮੈਂ ਕਹਿੰਦਾ ਕਿ ਜ਼ਿੰਦਗੀ ਵੀ ਆਪਣੀ ਜਿਹੜੀ ਹੈ ਅਜਾਈਂ ਗਵਾ ਰਹੇ ਹੋ। ਬਹੁਤ ਧੰਨਵਾਦ ਹਰਜੀਤ ਸਿੰਘ ਤੁਹਾਡਾ, ਸਵਾਇਦ ਸਾਹਿਬ ਤੁਹਾਡਾ, ਤਾਰਨ ਸਾਹਿਬ ਤੁਹਾਡਾ, ਜਸੀਰ ਸਿੰਘ ਤੁਹਾਡਾ, ਬਹੁਤ ਧੰਨਵਾਦ ਸਾਰਿਆਂ ਦਾ। ਇਸ ਚਰਚਾ ਦੇ ਵਿੱਚ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਹੈ ਕਿ ਧਰਮ ਦੇ ਨਾਂ 'ਤੇ ਰਾਜਨੀਤੀ ਹੋ ਰਹੀ ਹੈ, ਅੱਖਾਂ ਅਤੇ ਕੰਨ ਤੁਹਾਨੂੰ ਖੋਲ੍ਹਣੇ ਪੈਣੇ ਆ। ਇਹ ਲੋਕ ਧਰਮ ਦੇ ਨਾਂ 'ਤੇ ਰਾਜਨੀਤੀ ਕਰਨਗੇ, ਤੁਹਾਡੀਆਂ ਭਾਵਨਾਵਾਂ ਦੇ ਬਿਸਤਰ ਵਿਛਾ ਕੇ, ਮੈਂ ਬੜਾ ਔਖਾ ਜਿਹਾ ਸ਼ਬਦ ਵਰਤਾ ਪਿਆ, ਤੁਹਾਡੇ ਭਾਵਨਾਵਾਂ ਦੇ ਬਿਸਤਰ ਵਿਛਾ ਕੇ ਆਪਣੀ ਵੋਟਾਂ ਦੀ ਖੇਤੀ ਕਰਨਗੇ। ਧਿਆਨ ਰੱਖਿਓ 2019 ਅਤੇ 2022 ਦਾ ਇਹ ਸਾਰਾ ਕੁਛ ਏਜੰਡਾ ਇਹੀ ਹੈ, ਪੰਥਕ ਵੋਟਾਂ ਲੈਣੀਆਂ। ਜੇ ਇਨਸਾਫ ਮਿਲ ਗਿਆ ਤਾਂ ਵਾਹ ਵਾਹੀ ਕਰਦੀ ਹੋ ਜਿੰਦੀ ਕਰਨੀ ਹੈ, ਪਰ ਹੁਣ ਇਹਨਾਂ ਧਿਆਨ ਰੱਖੋ ਇਹ ਕਰਦੇ ਕੀ ਪਏ ਆ। ਬਹੁਤ ਧੰਨਵਾਦ।